शमादान रेडियो पंजाब टुडे सुनने वाले तमाम श्रोतियों मेरे वालों सरदार बख्तौर सिंह ढिल्लों वालों प्यार भरी सत श्री अकाल खुशामदीद। अज दिन है जी सोमवार ते तरीक है जी 21 सितंबर शाम के 5:30 हो तुसी इस वक्त रेडियो पंजाब टुडे के बठिंडा स्टूडियो तो प्रोग्राम लाइव सुन रहे हो। इस प्रोग्राम दे विच अज साडे नाल गलबात करनगे डाक्टर शिंदर कौर होरी। तुसी उन्हां नाल अपने सवाल जवाब कर सकदे हो। सेहत पक्खी समाज पक्खी साडियां उन्हां नाल गल्लां बातां हुंदियां रहिंदियां ने। सो अज कुछ सेहत खुराक बारे भी गलबात होगी। तो अज दा प्रोग्राम तुहाडे तक पहुंचाया जी पिंड भैणी वडिंगा जिला लुधियाणा दे साडे लिसनर्स वल्लों। अज दे इस प्रोग्राम दे स्पोंसर ने जी कैलगरी तो सुखपाल सिंह बराड़ हो रही सुपरस्टार प्लंबिंग एंड हीटिंग आले। फोन नंबर है 403-690-1235। इन्हां कोलों तुसी हीटिंग गैस फिटिंग हॉट वाटर टैंक फायरप्लेस फरनेस रिपेयर वाटर सॉफ्टवेयर रेजिडेंशियल ते कमर्शियल प्लंबिंग का काम करवा सकते हो। कैलिफोर्निया दे विच तुसी अपना बिजली का बिल जीरो करने दे लई तुसी बेकरसफील्ड आले जतेंद्र सिंह तूर होरां दे नाल संपर्क करो 6617541722। कैलिफोर्निया दे ही विच ट्रक वास्ते सोलो ते टीम ड्राइवर चाहिए ने। सिद्धू ट्रक लाइन आले बेकरसफील्ड आले कुलवंत सिंह सिद्धू नूं संपर्क करो जी 6616671188। सो मेरे नाल सरदार बख्तौर सिंह ढिल्लों जुड़ गए ने। ढिल्लों साहब सत श्री अकाल जी। सत श्री अकाल। ढिल्लों साहब राम रौले दे विच जिन्हों आपां कह दईए राज सभा दे विच उम्मीद सीगी कि शायद यह खेती बिल डिग जाएगा पर नहीं होया। राज सभा दे विच भी बिल पास हो गया। सो आपां कह सकदे आ कि संसद हार गई डाढे जित गए। इसे तां संसद तो डाढे वड्डे हो गए। देखो जिथो तक बिल दे पास होने का सवाल है मैं ये नहीं मानता कि ये पास हुआ है जी। असल दे विच ये ओवें जिवें डिकलेयर होया जिवें म्यूनसिपल कमेटी दीआं चोणां होईआं। म्यूनसिपल कमेटी दीआं चोणां वेले आपां बहुत वारी देखिया कि उदो म्यूनसिपल कमेटियां हुण पंचायतां होण जी जी। जिहड़ा सत्ताधारी धड़ा हुंदा ओह अपनी ताकत की दुरवरतों करके रिजल्ट नूं हथिया लैंदा जी। इही कुछ जिहड़ा हैगा ओह कल राज्यसभा च होया। पार्लीमेंट दे विच संपूर्ण मेजोरिटी सी बीजेपी ते उहदे नाल सहायक पार्टियां दी। उथों किसे किस्म दी उहनां नूं कोई खतरा नहीं सी और बड़े आराम दे नाल जिहड़ी हैगी है इह बिल उथों 3 बिल पास हो गए सी जिहड़े खेती नाल संबंधित। कल राज्यसभा च आए राज्यसभा दी जिहड़ी स्ट्रेंथ है ओह बहुत घट है। ओह 245 दी है। 245 दे विचों कई सीटां हाले खाली गई है लेकिन इथे बराबर दी टक्कर है। जे बीजेपी रूलिंग पार्टी है तां अपोजिशन पार्टी दे कोले भी बराबर दीआं वोटां है। कल असीं जे असीं देखिए तां जिहड़ियां 3 वोटां अकाली दल दीआं ओह वोटां भी एनडीए नाल टुटियां होईआं जी। और कुछ लोगों नूं कोरोना की वजह कारण पार्लीमेंट दे सैशन दे विच भाग लैण दा मौका नहीं मिलिया जिहदे विच राज्यसभा विच। पहला तां इह सी कि जिहड़ा समा सीमा निश्चित कीता सी कि 9 बजे वोटिंग होनी है ओह समा सीमा वधाया गया। राज्यसभा दे मैंबरां ने ते प्रोटेस्ट कीता कि इह अजिहा नहीं होना चाहीदा लेकिन जिहड़े उप सभापति सी ताजे ही बने है। उप सभापति साहब जिहड़े राज्यसभा दे ਆਪਾਂ ਕਹਿ ਸਕਦੇ ਹਾਂ ਸਪੀਕਰ ਹੁੰਦਾ ਤੇ ਡਿਪਟੀ ਸਪੀਕਰ ਹੁੰਦਾ ਉਵੇਂ ਜਿਹੜੇ ਜਿਹੜੇ ਦੇਸ਼ ਦੇ ਉਪ ਰਾਸ਼ਟਰਪਤੀ ਹੈ ਉਹ ਚੇਅਰਮੈਨ ਹੁੰਦੇ ਹੈ ਤੇ ਇੱਕ ਜਿਹੜੇ ਚੁਣੇ ਹੁੰਦੇ ਹੈ ਰਾਜ ਸਭਾ ਦੇ ਵਿੱਚੋਂ ਉਹਨਾਂ ਨੂੰ ਕਹਿੰਦੇ ਨੇ ਉਪ ਚੇਅਰਮੈਨ। ਉਪ ਚੇਅਰਮੈਨ ਉਹ ਉਪ ਚੇਅਰਮੈਨ ਸਾਹਿਬ ਬੰਗਾਲ ਦਾ ਬਿਹਾਰ ਚੋਂ ਆਉਂਦੇ ਹੈ ਔਰ ਇਹ ਜਨਤਾ ਦਲ ਜਿਹੜਾ ਨਤੀਸ਼ ਵਾਲਾ ਉਹਦੇ ਮੈਂਬਰ ਹੈ ਜੀ। ਵੈਸੇ ਪੁਰਾਣਾ ਇਹਨਾਂ ਦਾ ਕਿੱਸਾ ਜਿਹੜਾ ਕੀਤਾ ਸੀ ਉਹ ਪੱਤਰਕਾਰਤਾ ਨਾਲ ਜੁੜਿਆ ਹੋਇਆ ਪਰ ਕਿੱਤੇ ਦੇ ਨਾਲ ਕਿੱਸੇ ਵੀ ਬਹੁਤ ਜੁੜੇ ਹੋਏ ਜੀ। ਇਹਨਾਂ ਦੇ ਉੱਤੇ ਆਪਣੀ ਪੱਤਰਕਾਰਤਾ ਦਾ ਫਾਇਦਾ ਉਠਾ ਕੇ ਸੌਦੇਬਾਜ਼ੀ ਕਰਨ ਦੇ ਇਲਜ਼ਾਮ ਵੀ ਅਸੀਸ ਦੇ ਵਿੱਚ ਲੱਗ ਰਹੇ ਜੀ। ਅੱਛਾ ਮਾਹਰ ਨੇ ਇਸ ਕੰਮ ਦੇ ਮਾਹਰ ਕੱਲ ਵੀ ਉਹੀ ਕੁਛ ਹੋਇਆ ਜਦੋਂ ਇਹ ਕਾਨੂੰਨ ਹੈ ਇਹ ਵਿਧਾਨਕ ਨਿਯਮ ਹੈ ਕਿ ਜੇ ਇੱਕ ਵੀ ਬੰਦਾ ਕਹਿ ਦੇਵੇ ਕਿ ਇਹਦੀ ਜਿਹੜੀ ਹੈਗੀ ਵੋਟਿੰਗ ਹੋਣੀ ਚਾਹੀਦੀ ਹੈ ਤਾਂ ਹੋਏਗੀ ਕਰਵਾਉਣੀ ਚਾਹੀਦੀ ਹੈ। ਕੱਲ ਵਾਰ ਵਾਰ ਉਹਨਾਂ ਨੇ ਕਿਹਾ ਕਿ ਵੋਟਿੰਗ ਕਰਵਾਓ ਕਿਉਂਕਿ ਰਾਜ ਸਭਾ ਦੇ ਵਿੱਚ ਉਸ ਵੇਲੇ ਜਿਹੜੀ ਹੈ ਗਿਣਤੀ ਭਾਰਤੀ ਜਨਤਾ ਪਾਰਟੀ ਤੇ ਉਹਦੇ ਹਮਾਇਤੀਆਂ ਦੀ ਘੱਟ ਸੀ ਜਦੋਂ ਕਿ ਦੂਜੇ ਪਾਸੇ ਆਪੋਜੀਸ਼ਨ ਦੀ ਗਿਣਤੀ ਵੱਧ ਸੀ। ਉਹਨਾਂ ਨੇ ਕਿਹਾ ਜੀ ਵੋਟਿੰਗ ਕਰਵਾਓ ਅਸੀਂ ਵੋਟਿੰਗ ਵਾਸਤੇ ਤਿਆਰ ਹਾਂ ਡਿਵੀਜ਼ਨ ਹੋਣੀ ਚਾਹੀਦੀ ਹੈ ਪ੍ਰੋਪਰ
लेकिन राज्यसभा के उप सभापति ने कहता नहीं जिहड़ी है आवाज यस और नो लिहाज के नाल मैं फैसला करूं से यस नो के लिहाज नाल उन्हें फैसला कर दिता जी ए जिहड़ा हैगा जिहड़ियां अमेंडमेंट्स कीतियां सी ओह रद्द कर दिता अमेंडमेंट्स दे नाल उन्हें कह दिता जी ए जिहड़ा हैगा मता सरकार दा ए पास हो गया ओनू डिकलेयर करता जी लेकिन ओह तों पहलां जदों उप सभापति साहब आए हुए कुछ उत्तेजित हुए मैंबरां ने जी काफी ओहदे ते हो हल्ला कीता और तुहानू पता ही है इतिहास दे विच मैं तां पहली बार देखिया कल इस तरह हुंदा एक जिहड़ा हैगा तृणमूल कांग्रेस का पार्लीमेंट का मैंबर जी बैरक ओ ब्रायन सीधा जिहड़ा हैगा उप सभापति दे सामने हुंदा है सामने होके ओहदे हत्थों रूल बुक खोल लैंदा है रूल बुक नूं फाड़ दिंदा है फाड़ के रूल बुक दे उपर सुट दिंदा है इथों तक के जिहड़े उप सभापति दे सामने माइक लगे हुए है ਉਹ ਮਾਈਕਾਂ ਨੂੰ ਪੁੱਟਣ ਦਾ ਯਤਨ ਕਰਦਾ ਮਾਰਸ਼ਲ ਦਰਮਿਆਨ ਆਉਂਦਾ ਔਰ ਅਜਿਹਾ ਕੁਛ ਨਹੀਂ ਹੋਣ ਦਿੰਦਾ ਫਿਰ ਬਾਅਦ ਦੇ ਵਿੱਚ ਤੁਸੀਂ ਇਹ ਵੀ ਦੇਖਿਆ ਨਾ ਪਹਿਲਾਂ ਵੀ ਤੇ ਪਿੱਛੋਂ ਵੀ ਕਿ ਬਿਲਕੁਲ ਬੈਲ ਦੇ ਵਿੱਚ ਆ ਕੇ ਨਾਰੇਬਾਜ਼ੀ ਲੱਗ ਹੁੰਦੀ ਹੈ ਕਾਫੀ ਉੱਚੀ ਆਵਾਜ਼ ਦੇ ਵਿੱਚ ਨਾਰੇਬਾਜ਼ੀ ਹੁੰਦੀ ਹੈ ਲੇਕਿਨ ਜਿਹੜੇ ਉਪ ਸਭਾਪਤੀ ਹੈ ਉਹ ਤਸ ਤੋਂ ਮਾਫੀ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਦੋ ਪੱਖਾਂ ਤੋਂ ਕੱਲ ਪਾਰਲੀਮੈਂਟ ਹਾਰ ਗਈ ਸੰਸਦ ਹਾਰ ਗਈ ਇੱਕ ਪੱਖ ਤਾਂ ਇਹ ਕਿ ਸੰਸਦ ਨੇ ਆਪਣੇ ਨਾਗਰਿਕਾਂ ਨੂੰ ਕੰਸਟੀਟਿਊਸ਼ਨ ਦੇ ਮੁਤਾਬਕ ਜੋ ਉਹਨਾਂ ਦੇ ਹੱਕ ਹਕੂਕ ਹੈ ਉਹਨਾਂ ਨੂੰ ਪ੍ਰੋਟੈਕਟ ਕਰਨਾ ਹੁੰਦਾ ਜੀ ਲੇਕਿਨ ਕੱਲ ਸੰਸਦ ਦੇ ਵਿੱਚ ਜੋ ਕੁਝ ਪਾਸ ਹੋਇਆ ਉਹਦੇ ਨਾਲ ਨਾਗਰਿਕ ਪ੍ਰੋਟੈਕਟ ਨਹੀਂ ਹੋਏ 135 ਕਰੋੜ ਲੋਕਾਂ ਦੇ ਵਿੱਚੋਂ ਸਿਰਫ 35 ਉਹ ਪਰਿਵਾਰ ਜਿਹੜੇ ਹੈਗੇ ਆ ਪ੍ਰੋਟੈਕਟ ਹੋਏ ਹੈ ਉਹਨਾਂ ਨੂੰ ਗਰੰਟੀ ਦਿੱਤੀ ਗਈ ਹੈ ਜਿਹੜੇ ਕਾਰਪੋਰੇਟ ਘਰਾਣੇ ਦੇ ਨਾਲ ਸੰਬੰਧਿਤ ਹੈ ਆਮ ਲੋਕਾਂ ਨੂੰ ਪਾਹੇ ਟੰਗਣ ਵਾਲੀ ਗੱਲ ਕੀਤੀ ਹੈ ਜੀ ਕਿਉਂਕਿ ਜਿਹੜੇ ਨਵੇਂ ਕਾਨੂੰਨ ਪਾਸ ਹੋ ਗਏ ਹੈ ਇਹ ਕਾਨੂੰਨ ਜਿਹੜੇ ਹੈ ਕਿਸਾਨਾਂ ਦੀ ਵੀ ਦੇਸ਼ ਦੀ ਤਬਾਹੀ ਦਾ ਕਾਰਨ ਬਣ ਜੀ ਕਿਉਂਕਿ ਇਹਦੇ ਵਿੱਚ ਅਸੈਂਸ਼ਲ ਕਮੋਡਿਟੀ ਐਕਟ ਜਿਹੜਾ ਸੀ ਉਹ ਵੀ ਖਤਮ ਕਰ ਦਿੱਤਾ ਹੈ ਕੰਟਰੈਕਟ ਫਾਰਮਿੰਗ ਦੀ ਗੱਲ ਵੀ ਕੀਤੀ ਗਈ ਹੈ ਇਹ ਵੀ ਕਿਹਾ ਗਿਆ ਕਿ ਜਿਹੜੀ ਇੱਕ ਦੇਸ਼ ਤੇ ਇੱਕ ਮੰਡੀ ਵਾਲਾ ਸਿਸਟਮ ਵੀ ਸਾਰਾ ਕਰ ਦਿੱਤਾ ਜਾਊਗਾ ਜੀ ਕਹਿੰਦੇ ਆਏ ਕਿ ਸਭ ਜੇ ਆਪਾਂ ਇਤਿਹਾਸ ਤੇ ਵਰਕਿਆਂ ਨੂੰ ਸੁਣ ਗਏ ਜੀ ਤੇ ਇਹ 1939-40 ਦਾ ਟਾਈਮ ਸੀ ਹਾਂਜੀ 1939-40 ਤੋਂ ਪਹਿਲਾਂ ਜਿਹੜੀ ਹੈ ਉਦੋਂ ਕੋਈ ਬੰਦਾ ਆ ਕੇ ਸ਼ਹਿਰ ਦੇ ਵਿੱਚੋਂ ਕੋਈ ਲਾਲਾ ਆ ਗਿਆ ਪਿੰਡ ਦੇ ਵਿੱਚੋਂ ਜਿਮੀਦਾਰ ਦੇ ਨਾਲ ਗੱਲ ਕੀਤੀ ਉਹਦੀ ਕਣਕ ਖਰੀਦ ਲਈ ਉਹਦਾ ਜੋ ਕਪਾਹ ਵਗੈਰਾ ਖਰੀਦ ਤੋਂ ਲੈ ਕੇ ਚਲਾ ਜਾਂਦਾ ਸੀ ਉਹ ਹੱਥ ਸਿੱਟਵੇਂ ਪੈਸੇ ਦਿੰਦਾ ਸੀ ਆਪਦੀ ਮਰਜ਼ੀ ਨਾਲ ਦਿੰਦਾ ਸੀ ਮੂੰਹੋਂ ਮੰਗੇ ਨਹੀਂ ਦਿੰਦਾ ਸੀ ਹਾਂਜੀ ਬਿਲਕੁਲ ਬਿਲਕੁਲ ਉਸ ਜ਼ਮਾਨੇ ਦੇ ਵਿੱਚ ਕਿਸਾਨ ਆਗੂ ਹੋਇਆ ਜਿਹੜਾ MLA ਬਣ ਗਿਆ ਤੇ MLA ਬਣਨ ਤੋਂ ਬਾਅਦ ਉਹ ਵਜ਼ੀਰ ਵੀ ਬਣ ਗਿਆ ਉਹਦਾ ਨਾਮ ਸੀ ਸਰ ਸ਼ੋਭੂ ਦਾ ਜੀ ਸਰ ਸ਼ੋਭੂ ਰਾਮ ਨੇ ਦੋ ਕਾਨੂੰਨ ਬਣਾਏ ਸੀ ਬੜੇ ਅਹਿਮ ਜਿਹੜੇ ਕਿਸਾਨਾਂ ਦੇ ਹੱਕ ਵਿੱਚ ਜਾਂਦੇ ਸੀ ਇੱਕ ਤਾਂ ਉਹਨਾਂ ਨੇ ਕਾਨੂੰਨ ਇਹ ਬਣਾਇਆ ਸੀ ਕਿ ਕਿਸੇ ਵੀ ਕਿਸਾਨ ਦੀ ਜ਼ਮੀਨ ਹੈ ਜਿਹੜੀ ਜਾਂ ਜ਼ਮੀਨ ਜਿਹੜਾ ਖੇਤੀ ਨਾਲ ਸੰਬੰਧਿਤ ਸੰਦ ਹੈ ਉਹ ਕੁਰਕ ਨਹੀਂ ਹੋ ਸਕਦੇ ਨਿਲਾਮ ਨਹੀਂ ਹੋ ਸਕਦੇ ਨਾ ਉਹਦੀ ਜ਼ਮੀਨ ਨਿਲਾਮ ਹੋ ਸਕਦੀ ਹੈ ਨਾ ਉਹਦੇ ਘਰ ਨਾਲ ਨਿਲਾਮ ਹੋ ਸਕਦਾ ਨਾ ਉਹਦੇ ਭਾਂਡੇ ਨਿਲਾਮ ਹੋ ਸਕਦੇ ਹੈ ਨਾ ਉਹਦੇ ਪਸ਼ੂ ਨਿਲਾਮ ਹੋ ਸਕਦੇ ਜੀ ਨਾ ਉਹਦੇ ਹਲ ਪੰਜਾਲੀਆਂ ਨਿਲਾਮ ਹੋ ਸਕਦੇ ਉਹਨੇ ਇਹ ਉਦੋਂ ਗੱਲ ਕੀਤੀ ਸੀ ਨਾ ਉਹਨੇ ਕਿਹਾ ਸੀ ਕਿ ਕਰਜ਼ਾ ਵਸੂਲੀ ਦੇ ਨਾਂ ਥੱਲੇ ਅਗਰ ਕੋਈ ਵਿਅਕਤੀ ਕਿਸੇ ਕਿਸਾਨ ਨਾਲ ਧੱਕਾ ਕਰਦਾ ਤਾਂ ਇਹਦੇ ਲਈ ਸੰਬੰਧਿਤ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਜ਼ਿੰਮੇਵਾਰ ਹੋਊਗਾ ਜੀ ਉਹ ਡਿਪਟੀ ਕਮਿਸ਼ਨਰ ਦੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਨਾਗਰਿਕ ਨੂੰ ਪ੍ਰੋਟੈਕਸ਼ਨ ਦੇਵੇ ਜੀ ਦੂਜਾ ਕਾਨੂੰਨ ਉਹਨੇ ਬਣਾਇਆ ਸੀਗਾ ਕੰਪੀਟੀਸ਼ਨ ਦਾ ਇਹ ਕੰਪੀਟੀਸ਼ਨ ਜ਼ਰੂਰੀ ਹੈ ਇਹ ਨਹੀਂ ਹੋਣਾ ਕਿ ਕਿਸੇ ਇਕੱਲੇ ਜ਼ਿਮੀਦਾਰ ਨੇ ਜਾ ਕੇ ਗੱਲ ਕੀਤੀ ਤੇ ਉਹਦੇ ਘਰੋਂ ਜਾ ਕੇ ਤੁਸੀਂ ਜਿਨਸ ਲੈ ਆਓ ਉਹਨੇ ਕਿਹਾ ਸੀ ਕਿ ਜਿਨਸ ਸਾਂਝੀ ਜਗ੍ਹਾ ਤੇ ਜਾਊਗੀ ਤੁਸੀਂ ਮੰਡੀ ਕਹਿੰਦੇ ਮੰਡੀ ਦੇ ਵਿੱਚ ਆੜਤੀਆ ਉਹਦੀ ਸਾਂਭ ਸੰਭਾਲ ਕਰੂਗਾ ਆੜਤੀਆ ਜਿਹੜੀ ਆੜਤ ਲਊਗਾ ਉਹਦੀ ਪਹਿਲਾਂ ਉਹਦੀ ਛਟਾਈ ਕਰਾਊਗਾ ਉਹਨੂੰ ਝਾੜ ਲਵਾਊਗਾ ਝਾੜ ਲਵਾਉਣ ਤੋਂ ਬਾਅਦ ਜਿਹੜੀ ਹੈ ਕਿ ਕੱਚੀ ਲੇਬਰ ਹੈ ਪੱਕੀ ਲੇਬਰ ਫਿਰ ਉਹਨੂੰ ਉੱਥੋਂ ਲੈ ਕੇ ਜਾਊਗੀ ਉਹਦੇ ਤੱਕ ਤੁਹਾਡਾ ਗਡਾਊਨ ਤੱਕ ਇਸ ਸਮੇਂ ਦੇ ਦਰਮਿਆਨ ਜਦੋਂ ਝਾੜ ਲੱਗ ਗਿਆ ਤਾਂ ਫਿਰ ਉਹਦੀ ਬੋਲੀ ਹੋਊਗੀ ਵਪਾਰੀ ਇੱਕ ਨੀ ਕਈ ਵਪਾਰੀ ਹੋਣਗੇ ਉਹਨਾਂ ਚ ਕੰਪੀਟੀਸ਼ਨ ਹੋਊਗਾ ਜਿਹੜਾ ਵੱਧ ਬੋਲੀ ਦੇਊਗਾ ਉਹ ਖਰੀਦ ਲੂਗਾ ਇਹ ਮੰਡੀ ਦਾ ਸਿਸਟਮ ਸਰ ਸ਼ੋਭੂ ਰਾਮ ਨੇ ਲਾਗੂ ਕੀਤਾ ਸੀ ਔਰ ਹੁਣ ਜਿਹੜਾ ਹੈਗਾ ਸਰ ਸ਼ੋਭੂ ਰਾਮ ਨੂੰ ਜੇ ਅਸੀਂ ਦੇਖੀਏ ਉਦੋਂ ਤਾਂ ਪੰਜਾਬ ਦੇ ਵਜ਼ੀਰ ਸੀ ਔਰ ਉਹਨਾਂ ਨੂੰ ਦਾ ਜਿਹੜਾ ਰਾਜ ਭਾਗ ਸੀ ਉਸ ਵੇਲੇ ਦਾ ਉਹ ਪੰਜਾਬ ਅੱਜ ਵਾਲਾ ਪੰਜਾਬ ਅੱਜ ਵਾਲਾ ਹਰਿਆਣਾ ਅੱਜ ਵਾਲਾ ਹਿਮਾਚਲ ਪ੍ਰਦੇਸ਼ ਤੇ ਪਾਕਿਸਤਾਨ ਵਾਲਾ ਪੰਜਾਬ ਸਾਰਾ ਕਿੱਡਾ ਵੱਡਾ ਪੰਜਾਬ ਹਾਂਜੀ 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 ਜਿੱਥੇ ਇਹ ਕਾਨੂੰਨ ਲਾਗੂ ਹੋਇਆ ਸੀ ਲੇਕਿਨ ਹੁਣ ਪੰਜਾਬ ਤੇ ਹਰਿਆਣਾ ਕਿਉਂਕਿ 1966 ਦੇ ਵਿੱਚ ਅਲੱਗ ਅਲੱਗ ਹੋ ਗਏ ਸੀ ਜੀ ਪਰ ਫਿਰ ਵੀ ਹਰਿਆਣਾ ਤੇ ਪੰਜਾਬ ਦੇ ਵਿੱਚ ਕਾਨੂੰਨ ਉਹੀ ਲਾਗੂ ਹੁੰਦਾ ਸੀ ਇਹ ਨਰਿੰਦਰ ਮੋਦੀ ਸਾਹਿਬ ਦੀ ਸਰਕਾਰ ਹੈ ਜਦੋਂ ਮੰਡੀ ਸਿਸਟਮ ਇਹਨਾਂ ਨੇ ਖਤਮ ਕਰਕੇ ਕਹਿੰਦੇ ਜੀ ਅਸੀਂ ਸਿਰਫ ਤੇ ਸਿਰਫ ਜਿਹੜਾ ਹੈਗਾ ਇੱਕ ਦੇਸ਼ ਇੱਕ ਮੰਡੀ ਹੋਊਗੀ
ਔਰ ਇਹਦੇ ਵਿਚ ਜਿਹੜਾ ਕਿਸਾਨਾਂ ਦੇ ਕੋਲ ਬਹੁਤ ਸਾਰੇ ਹੱਕ ਹਕੂਕ ਖੋਲੇ ਜੀ, ਹੁਣ ਕਿਸਾਨ ਕਿਸੇ ਅਦਾਲਤ ਵਿਚ ਨਹੀਂ ਜਾ ਸਕਦਾ, ਇਹਦਾ ਕੋਈ ਝਗੜਾ ਪੈ ਗਿਆ ਤੇ ਕਹਿੰਦੇ ਜੀ ਐਸ ਟੀਮ ਕੋਲ ਜਾਣਾ ਪਊਗਾ, ਕਿੱਥੇ ਐਸ ਟੀਮ ਦੇ ਕੋਲ ਸਧਾਰਨ ਕਿਸਾਨ ਤੇ ਕਿੱਥੇ ਕਾਰਪੋਰੇਟ ਘਰਾਣਾ ਜੀ ਜੀ ਐਸ ਡੀ ਐਮ ਨੇ ਨਾਲੇ ਤਾਂ ਐਸ ਡੀ ਐਮ ਨੇ ਢਿੱਲੋਂ ਸਾਹਿਬ ਬਦਲੀਆਂ ਹੀ ਸਿਆਸੀ ਲੋਕਾਂ ਦੇ ਅਸਰ ਰਸੂਖ ਨਾਲ ਲੈਣੀਆਂ ਹੁੰਦੀਆਂ ਤੇ ਸਿਆਸੀ ਲੋਕਾਂ ਦੇ ਛੱਡੋ ਤੁਸੀਂ ਜਿਹੜੇ ਕਾਰਪੋਰੇਟ ਘਰਾਣੇ ਆ ਸਰਕਾਰਾਂ ਬਣਾਉਣ ਵਾਲੇ ਇਸ ਵੇਲੇ ਸਰਕਾਰ ਕਿਹਦੀ ਬਣਾਉਣੀ। ਮੈਂ ਨਿੱਕੀ ਜੀ ਮਿਸਾਲ ਦਿੰਦਾ ਕਿ ਅੱਜ ਸਰਕਾਰ ਹੈ ਕਾਂਗਰਸ ਪਾਰਟੀ ਦੀ, ਅਕਾਲੀ ਦਲ ਦੇ ਕਿਸੇ ਬੰਦੇ ਨਾਲ ਧੱਕਾ ਹੁੰਦਾ, ਉਹ ਥਾਣੇ ਜਾਂਦਾ, ਉਹ ਐਸ ਟੀ ਐਮ ਦੇ ਜਾਂਦਾ, ਉਹ ਡੀ ਸੀ ਦੇ ਜਾਂਦਾ, ਉਹਦੀ ਸੁਣਵਾਈ ਨੀ ਹੁੰਦੀ। ਉਹਨੂੰ ਇਹ ਕਿਹਾ ਜਾਊਗਾ ਭਾਈ ਕਿਸੇ ਲੀਡਰ ਤੋਂ ਫੋਨ ਕਰਾ, ਰੂਲਿੰਗ ਪਾਰਟੀ ਤੋਂ, ਹਲਕਾ ਇੰਚਾਰਜ ਕੋਲ ਜਾ, ਐਮ ਐਲ ਏ ਕੋਲ ਜਾ, ਵਜ਼ੀਰ ਕੋਲ ਜਾ, ਜੇ ਉਹਨੂੰ ਕਹੇਗਾ ਉਹ ਕਰੂਗਾ ਤਾਂ ਜਾ ਕੇ ਹੋਊ। ਸਾਡੇ ਪ੍ਰਸ਼ਾਸਨ ਦਾ ਇੰਨਾ ਜ਼ਿਆਦਾ ਰਾਜਸ਼ੀਕਰਨ ਹੋ ਚੁੱਕਿਆ ਕਿ ਕਿਸੇ ਬੰਦੇ ਨੂੰ ਕੁਛ ਮਿਲਦਾ ਹੀ ਨੀ, ਉਹ ਇਨਸਾਫ ਨੀ ਮਿਲਦਾ। ਤੇ ਜੇ ਸਰਕਾਰ ਬਣਾਉਣ ਵਾਲੇ ਬੰਦਿਆਂ ਦੇ ਨਾਲ ਝਗੜਾ ਇੱਕ ਜ਼ਿਮੀਦਾਰ ਦਾ ਹੋਊ, ਕੌਣ ਪੁੱਛੂਗਾ ਰੂਲ ਕਰੇਗਾ? ਬਿਲਕੁਲ, ਉੱਥੇ ਤਾਂ ਉਹਨਾਂ ਦੀ ਚੱਲੂ। ਸੋ ਕੱਲ ਆਪਾਂ ਕਹਿ ਸਕਦੇ ਹਾਂ ਕਿ ਇੱਕ ਤਾਂ ਇਸ ਪੱਖ ਤੋਂ ਕੱਲ ਜਿਹੜੀ ਹੈਗੀ ਹੈ ਸੰਸਦ ਹਾਰ ਗਈ, ਦੂਜੀ ਸੰਸਦ ਇਸ ਗੱਲ ਕਰਕੇ ਹਾਰੀ ਕਿ ਜਿਸ ਬੰਦੇ ਨੇ ਸੰਸਦ ਦੇ ਮਾਣ ਸਨਮਾਨ ਨੂੰ ਬਹਾਲ ਰੱਖਣਾ ਸੀ, ਉਹ ਬਰਕਰਾਰ ਰੱਖਣਾ ਸੀ, ਉਹ ਹੈਗੇ ਆ ਸਾਡੇ ਉਪ ਸਭਾਪਤੀ ਰਾਜ ਸਭਾ ਦੇ, ਲੇਕਿਨ ਉਪ ਸਭਾਪਤੀ ਨੇ ਹੀ ਚੱਲ ਇਹਦਾ ਨੁਕਸਾਨ ਕੀਤਾ ਔਰ ਇਹ ਜੋ ਕੁਛ ਇੱਥੇ ਗੰਦ ਪਿਆ, ਤੁਹਾਡਾ ਸਮਝ ਲਓ ਵੀ ਬਾਹਾਂ ਚੜਾ ਕੇ ਐਮ ਪੀ ਗਏ ਹੈ ਤੇ ਉਹਨਾਂ ਨੇ ਪੱਟ ਖੋਹ ਕੀਤੀ ਹੈ, ਉਹ ਪੱਟ ਖੋਹ ਦੇ ਲਈ ਵੀ ਜ਼ਿੰਮੇਵਾਰ ਉਪ ਸਭਾਪਤੀ ਹੈ। ਇਹੀ ਕਾਰਨ ਹੈ ਕਿ 12 ਪਾਰਟੀਆਂ ਨੇ ਹੁਣ ਇਹ ਨੋਟਿਸ ਦੇਣ ਦਾ ਫੈਸਲਾ ਕਰ ਲਿਆ ਕਿ ਉਪ ਸਭਾਪਤੀ ਦੇ ਵਿਚ ਇਸ ਸੰਸਦ ਦਾ ਭਰੋਸਾ ਨਹੀਂ ਗਿਆ, ਇਹਨੂੰ ਹਟਾਇਆ ਜਾਵੇ, ਇੰਪੀਚਮੈਂਟ ਲੈਂਦੀ ਜਾਵੇ, ਇੰਪੀਚਮੈਂਟ ਲੈਂਦੀ ਜਾਵੇ ਜੀ। ਸੋ ਦੇਖੋ ਕਿੱਡਾ ਧੱਕਾ ਢਿੱਲੋਂ ਸਾਹਿਬ, ਹੈਂ ਬਿਲਕੁਲ, ਪਰ ਦੇਖੋ ਉੱਥੇ ਸਾਰਾ ਕੁਝ ਹੋ ਗਿਆ ਤੇ ਹੁਣ ਸਾਡੇ ਸੁਖਬੀਰ ਬਾਦਲ ਜੀ ਕਹਿੰਦੇ ਚਿੱਠੀ ਲਿਖ ਰਹੇ ਨੇ ਰਾਸ਼ਟਰਪਤੀ ਸਾਹਿਬ ਨੂੰ। ਨਹੀਂ, ਰਾਸ਼ਟਰਪਤੀ ਸਾਹਿਬ ਨੂੰ ਮੇਰਾ ਖਿਆਲ ਹੈ ਸ਼ਾਇਦ ਜਾ ਕੇ ਮਿਲ ਵੀ ਨਾ ਆਏ ਹੁਣ। ਅੱਛਾ ਜੀ, ਬਿਆਨ ਹੀ ਆ ਗਿਆ ਸੀ ਇਹਨਾਂ ਦਾ ਕਿ ਅਸੀਂ ਰਾਸ਼ਟਰਪਤੀ ਨੂੰ ਬੇਨਤੀ ਕਰਦੇ ਕਿ ਤੁਸੀਂ ਇਹਦੇ ਦਸਖਤ ਨਾ ਕਰੋ। ਅੱਛਾ ਜੀ, ਮੇਰਾ ਖਿਆਲ ਹੈ ਵੀ ਸੁਖਬੀਰ ਸਿੰਘ ਬਾਦਲ ਨੂੰ ਇਹ ਕਹਿਣ ਦਾ ਨੈਤਿਕ ਹੱਕ ਨਹੀਂ, ਕਿਉਂਕਿ ਕਾਨੂੰਨ ਬਣਨ ਤੋਂ ਪਹਿਲਾਂ, ਹੁਣ ਤਾਂ ਕਾਨੂੰਨ ਬਣ ਗਏ ਨਾ, ਪਹਿਲਾਂ ਇਹ ਆਰਡੀਨੈਂਸ ਸੀ, ਜਦੋਂ ਇਹ ਆਰਡੀਨੈਂਸ ਬਣੇ ਸੀ ਉਦੋਂ ਅਕਾਲੀ ਦਲ ਦੀ ਉਹਨਾਂ ਦੇ ਨਾਲ ਸਹਿਮਤੀ ਸੀ ਕਿ ਹਾਂ ਇਹ ਆਰਡੀਨੈਂਸ ਕਿਸਾਨਾਂ ਦੇ ਹੱਕ ਵਿਚ ਹੈ। ਹਜੇ ਵੀ ਭਾਵੇਂ ਬੀਬੀ ਹਰਸਿਮਰਤ ਕੌਰ ਬਾਦਲ ਹੋਵੇ, ਭਾਵੇਂ ਸੁਖਬੀਰ ਸਿੰਘ ਬਾਦਲ ਹੋਵੇ, ਭਾਵੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਵੇ, ਇਹ ਇਹਨਾਂ ਦੀ ਵਕਾਲਤ ਕਰਦੇ ਰਹੇ ਹੈ ਜੀ। ਹੁਣ ਵੀ ਕੱਲ ਤੇ ਪਰਸੋਂ ਬੀਬੀ ਨੇ ਬਹੁਤ ਸਾਰੇ ਜਿਹੜੇ ਟੀਵੀ ਚੈਨਲ ਆ, ਅਖਬਾਰਾਂ ਵਾਲੇ ਆ, ਵੱਡਿਆਂ ਅਦਾਰਿਆਂ ਨੂੰ ਇੰਟਰਵਿਊ ਦਿੱਤੀ ਹੈ। ਹਾਂਜੀ ਹਾਂਜੀ, ਜਦੋਂ ਇਹ ਸਵਾਲ ਇਹ ਆਉਂਦਾ ਕਿ ਤੁਸੀਂ ਇਹ ਦੱਸੋ ਕਿੱਥੇ ਤੁਸੀਂ ਕਿੱਥੇ ਤੁਹਾਡਾ ਕੀ ਕਸੂਰ ਹੈ, ਕਿ ਕੇਂਦਰ ਸਰਕਾਰ ਦਾ ਕਸੂਰ ਹੈ, ਇਹ ਕਾਨੂੰਨ ਗਲਤ ਹੈ, ਕਹਿੰਦੇ ਨੇ ਨਹੀਂ, ਮੈਂ ਕਦੇ ਵੀ ਨੀ ਕਿਹਾ ਵੀ ਇਹ ਕਾਨੂੰਨ ਗਲਤ ਹੈ, ਇਹ ਤਾਂ ਕਿਸਾਨ ਵਿਰੋਧ ਕਰ ਰਹੇ ਹੈ। ਕਹਿੰਦੀ ਮੈਂ ਨੀ ਕਹਿੰਦੀ ਇਹ ਕਾਨੂੰਨ ਗਲਤ ਹੈ, ਇਹ ਤਾਂ ਕਹਿੰਦੀ ਕਿਸਾਨ ਕਹਿੰਦੇ ਆ ਕਾਨੂੰਨ ਗਲਤ ਹੈ। ਬੀਬੀ ਕਹਿੰਦੀ ਵੀ ਮੇਰੀ ਬਦਕਿਸਮਤੀ ਹੈ ਕਿ ਮੈਂ ਕਿਸਾਨਾਂ ਨੂੰ ਕਨਵਿੰਸ ਨਹੀਂ ਕਰ ਸਕੀ, ਮਤਲਬ ਯਤਨ ਕੀਤਾ ਸੀ, ਕਿਸਾਨ ਕਨਵਿੰਸ ਨਹੀਂ ਹੋਏ। ਫਿਰ ਉਹ ਕਹਿੰਦੇ ਵੀ ਕਿਸਾਨ ਕਿਉਂਕਿ ਦੁਖੀ ਸੀ ਇਸ ਗੱਲ ਤੋਂ, ਇਹਦਾ ਵਿਰੋਧ ਕਰਦੇ ਸੀ, ਮੈਂ ਸਰਕਾਰ ਕੋਲੇ ਗਈ, ਸਰਕਾਰ ਨੂੰ ਮੈਂ ਜਾ ਕੇ ਸਮਝਾਇਆ, ਸਰਕਾਰ ਮੇਰੀ ਗੱਲ ਸਮਝ ਨਹੀਂ ਸਕੇ, ਕਾਨੂੰਨ ਨਹੀਂ ਕਹਿੰਦੀ ਮੈਂ ਗਲਤ ਕਹਿੰਦੀ, ਕਾਨੂੰਨ ਗਲਤ ਕਹਿੰਦੀ ਹੈ। ਤੇ ਜਦੋਂ ਉਹਨੂੰ ਬੀਬੀ ਨੂੰ ਪੁੱਛਿਆ ਵੀ ਤੁਸੀਂ ਦੱਸੋ ਇੰਡੀਆ ਤੋਂ ਬਾਹਰ ਆਉਂਗੇ ਕਿ ਨਹੀਂ ਆਉਂਗੇ, ਉਹ ਕਹਿੰਦੀ ਜੀ 40 ਸਾਲਾਂ ਦਾ ਸਾਡਾ ਹੇਠਾ ਸਜੋੜ ਹੈ, ਪ੍ਰਕਾਸ਼ ਸਿੰਘ ਬਾਦਲ ਤੇ ਆਪਣੇ ਅਟਲ ਬਿਹਾਰੀ ਵਾਜਪਾਈ ਦਾ ਬਣਾਇਆ ਹੋਇਆ, ਇਹਦੇ ਮੈਂ ਤਾਂ ਸੋਚ ਵੀ ਨਹੀਂ ਸਕਦੀ। ਨਾਲ ਇਹ ਖ਼ਬਰਾਂ ਆ ਰਹੀਆਂ ਜੀ 24 ਤਾਰੀਖ ਨੂੰ ਕਹਿੰਦੇ ਮੀਟਿੰਗ ਹੁੰਦੀ ਹੈ, ਉਹਦੇ ਤੋੜ ਮਸ਼ੂਰਾ ਹੋ ਗਈ। ਸਾਹਿਬ ਲੱਗਦਾ ਜਿਵੇਂ ਰਲ ਕੇ ਖੇਡਦੇ ਹੁੰਦੇ ਨਾ ਜਵਾਕ, ਕਿਹੜੀ ਕਬੱਡੀ ਬਾਈ ਕਹਿੰਦੇ ਹੁੰਦੇ ਆ, ਉਹ ਰਲ ਕੇ ਖੇਡਣੀ ਕਬੱਡੀ, ਪਤਾ ਨੀ ਕਿਹੜੀ ਰਲ ਕੇ ਖੇਡਣ ਵਾਲੀ ਗੱਲ ਹੈ ਵੀ ਅਸੀਂ ਇੰਨਾ ਕਰ ਲਾਂਗੇ, ਤੁਸੀਂ ਇੰਨਾ ਕਰ ਲਓ, ਸਾਨੂੰ ਆਹ ਕਰ ਲਈ, ਤੁਹਾਡਾ ਕੰਮ ਵੀ ਸਰਜੂਗਾ, ਤੁਹਾਡੇ ਕਾਨੂੰਨ ਪਾਸ ਹੋ ਜਾਣਗੇ, ਅਸੀਂ ਇੱਧਰ ਜਾਵਾਂਗੇ, ਪੈਰ ਧਰਾ ਹੋ ਜੂ ਪੰਜਾਬ ਚ, ਅਸੀਂ ਲੋਕਾਂ ਦੇ ਵਿੱਚ ਸੱਚੇ ਹੋ ਜਾਵਾਂਗੇ ਜੀ, ਅਸੀਂ ਤਾਂ ਉਹਦਾ ਵਿਰੋਧ ਕੀਤਾ ਸੀ, ਲੇਕਿਨ ਸੱਚਾ ਹੋਣਾ ਵੀ ਨਹੀਂ ਆਉਂਦਾ ਜੇ ਵਿਰੋਧ ਕਰੋਗੇ, ਹੁਣ ਕਾਨੂੰਨ ਤਾਂ ਪਾਸ ਹੋ ਗਿਆ, ਗੰਦੀ ਮਾਤੀ ਵਿਰੋਧ ਕਰਨਾ, ਬਾਕੀ ਵੋਟ ਤਾਂ ਪੈਣੀ ਨੀ ਗੀ, ਗੰਦੀ ਮਾਤੀ ਦਾ ਸਵਾਰ ਕੇ ਵਿਰੋਧ ਕੀਤਾ ਜਾ ਸਕਦਾ ਨਾ ਜੀ ਜੀ ਜੀ। ਔਰ ਸੁਖਬੀਰ ਸਿੰਘ ਬਾਦਲ ਨੇ ਤਾਂ ਇੱਥੇ ਤੱਕ ਵੀ ਕਹਿ ਦਿੱਤਾ ਸੀ ਕਿ ਮੈਂ ਕਿਸਾਨਾਂ ਨੂੰ ਅਗਵਾਈ ਦੇਣ ਵਾਸਤੇ ਤਿਆਰ ਹਾਂ। ਹਾਂਜੀ ਦੱਸੋ ਕਿਆ ਬਾਤ ਹੈ, ਕਿਸਾਨਾਂ ਨੂੰ ਸਾਰਾ ਦਾ ਜ਼ੋਰ ਲਾਤਾ, ਜਿਹੜੀ ਆਲ ਪਾਰਟੀ ਮੀਟਿੰਗ ਮੁੱਖ ਮੰਤਰੀ ਨੇ ਬੁਲਾਈ ਸੀ ਉਹਦੇ ਵਿੱਚ ਪੂਰਾ ਜ਼ੋਰ ਲਾਇਆ ਜੀ ਇਹ ਕਿਸਾਨ ਪੱਖੀ ਹੈ। ਫਿਰ ਜਿਹੜਾ ਤੁਹਾਡਾ ਨਰਿੰਦਰ ਸਿੰਘ ਤੋਮਰ ਖੇਤੀਬਾੜੀ ਮੰਤਰੀ ਹੈ, ਉਹਨੂੰ ਚੰਡੀਗੜ੍ਹ ਬੁਲਾਇਆ, ਉਹ ਤੋਂ ਤੁਸੀਂ ਗਿੱਦੜ ਪਿੱਛੀ ਲਈ, ਉਹ ਗਿੱਦੜ ਪਿੱਛੂ ਵੀ ਦਿਖਾਈ, ਸਾਰਾ ਕੁਝ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 95 ਸਾਲ ਦੀ ਉਮਰ ਚ ਪੂਰਾ ਜ਼ੋਰ ਲਾਤਾ, ਜਿਹੜੇ ਹੈਗੇ ਆ ਕਾਨੂੰਨ ਕਿਸਾਨਾਂ ਦੇ ਪੱਖ ਚ, ਕਿਸਾਨਾਂ ਦੇ ਪੱਖ ਚ, ਇੱਥੇ ਉਹਨਾਂ ਨੇ ਬਹੁਤ ਵੱਡੀ ਗਲਤੀ ਕਰ ਲਈ, ਗਲਤੀ ਕੀਤੀ ਸੁਖਬੀਰ ਨੇ ਤੇ ਹਰਸਿਮਰਤ ਕੌਰ ਬਾਦਲ ਨੇ। ਕਿਹੜੀ ਕਰ ਲਈ?
ਉਹ ਗਲਤੀ ਇਹ ਕਰ ਲਈ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਨਹੀਂ ਸੀ ਬੁਲਾਉਣਾ ਚਾਹੀਦਾ, ਉਹਨੂੰ ਚੁੱਪ ਕਰਕੇ ਬੈਠਾ ਰਹਿੰਦੇ ਜਦੋਂ ਹੁਣ ਫਸ ਗਏ ਸੀ ਉਦੋਂ ਕੱਢ ਲੈਂਦੇ, ਉਦੋਂ ਪ੍ਰਕਾਸ਼ ਸਿੰਘ ਬਾਦਲ ਤੋਂ ਕਹਾ ਦਿੰਦੇ ਕਾਕਾ ਜੀ ਤੇ ਬੀਬੀ ਜੀ ਤੁਸੀਂ ਗਲਤ ਹੋ, ਕਿਸਾਨਾਂ ਨਾਲ ਧੱਕਾ ਹੁੰਦਾ ਅਸਤੀਫਾ ਦੇ ਦੇ, ਫਿਰ ਕਹਿੰਦੇ ਜੀ ਬਾਦਲ ਸਾਹਿਬ ਨੇ ਕਹਿਤਾ ਸੀ ਅਸੀਂ ਅਸਤੀਫਾ ਦੇ ਦਿੱਤਾ ਉਹਨੂੰ ਲੋਕਾਂ ਚ ਬੋਲਣ ਦੀ ਤਰ੍ਹਾਂ ਛੱਡ ਦੇ, ਬਿਲਕੁਲ ਕਾਹਨੇ ਨੂੰ ਫਿਰ ਬੁਲਾਤਾ, ਉਹ ਕਹਿੰਦਾ ਹਾਂਜੀ ਮੇਰੇ ਬੇਟੇ ਨੇ ਤੇ ਮੇਰੀ ਨੂੰਹ ਨੇ ਜਿਹੜਾ ਫੈਸਲਾ ਕੀਤਾ ਫੈਸਲਾ ਬਹੁਤ ਵਧੀਆ ਕੀਤਾ, ਇਹ ਪੁਰਾਣਾ ਜ਼ਮਾਨਾ ਸੀ ਕਿ ਜਦੋਂ ਅਸੀਂ ਡੱਬ ਵਾਲੀ ਟੱਪ ਜਾਂਦੇ ਸੀ ਸਾਡੀ ਪੱਗ ਦਾ ਮਤਲਬ ਸਵਾਰ ਕੇ ਵੱਧ ਜਾਂਦੀ ਸੀ, ਅਸੀਂ ਅਬਾਲੇ ਵਾਲੇ ਪਾਸਿਓ ਆਉਂਦੇ ਸੀ ਨਾਲਾ ਸਾਡਾ ਲਮਕਦਾ ਹੁੰਦਾ ਸੀ ਤੇ ਅਸੀਂ ਪੱਗ ਦੀ ਵੀ ਢਿੱਲੀ ਜੀ ਕਰ ਲੈਂਦੇ ਸੀ, ਲੋਕ ਮੰਨੀ ਜਾਂਦੇ ਸੀ ਬਹੁਤ ਬਹੁਤ ਮਨਮੋਹਨ ਸਿੰਘ ਹੋਰਾਂ ਕੋਲ ਜਾ ਕੇ ਫੈਸਿਲਿਟੀਆਂ ਵੀ ਪੂਰੀਆਂ ਲੈ ਲਈ ਪੈਸੇ ਵੀ ਲੈ ਲੈਂਦੇ, ਇੱਥੇ ਆ ਕੇ ਗਾਲਾਂ ਕੱਢ ਦਿੰਦੇ, ਇੱਥੇ ਆ ਕੇ ਕਹਿੰਦੇ ਸੀ ਮਾੜਾ ਇੱਕ ਵਾਰੀ ਜਲੰਧਰ ਇੱਕ ਅਖਬਾਰ ਦਾ ਸਮਾਗਮ ਸੀ ਉਹਦੇ ਵਿੱਚ ਸਰਦਾਰ ਮਨਮੋਹਨ ਸਿੰਘ ਵੀ ਆਏ ਹੋਏ ਸੀ ਤੇ ਬਾਦਲ ਸਾਹਿਬ ਵੀ ਗਏ ਹੋਏ ਸੀ ਤੇ ਬਾਦਲ ਸਾਹਿਬ ਨੇ ਬੋਲਦਿਆਂ ਬੋਲਦਿਆਂ ਕਹਿ ਤਾ ਜਿਵੇਂ ਹੁੰਦਾ ਜੀ ਅੱਜ ਮਨਮੋਹਨ ਸਿੰਘ ਆਪਦੇ ਘਰੇ ਆਏ ਆਪਦੇ ਪੰਜਾਬ ਚ ਆਏ ਤੇ ਅੱਜ ਬਾਰੇ ਨਾਰੇ ਘਰ ਜਾਣਗੇ ਅੱਜ ਆਪਾਂ ਨੂੰ ਬਹੁਤ ਕੁਛ ਦੇ ਕੇ ਜਾਣਗੇ, ਜਦੋਂ ਮਨਮੋਹਨ ਸਿੰਘ ਹੋਰਾਂ ਦੀ ਵਾਰੀ ਆਈ ਉਹ ਬੋਲੇ ਉਹ ਕਹਿੰਦੇ ਜੀ ਪ੍ਰਕਾਸ਼ ਸਿੰਘ ਬਾਦਲ ਨੇ ਅੱਜ ਗੱਲ ਕੀਤੀ ਹੈ ਪੰਜਾਬ ਦੀ, ਪਹਿਲਾਂ ਜਦੋਂ ਵੀ ਮੈਨੂੰ ਮਿਲਦੇ ਰਹੇ ਇਹਨਾਂ ਨੇ ਕਹਿੰਦੇ ਪੰਜਾਬ ਦੀ ਤਾਂ ਗੱਲ ਨੀ ਕੀਤੀ ਤੇ ਜਾਤੀ ਕੰਮ ਕਹਿੰਦੇ ਰਹੇ ਜੀ ਮੇਰਾ ਆਹ ਕਰਦੇ ਜੀ ਮੇਰਾ ਆਹ ਕਰਦੇ ਤਾਂ ਉਹ ਕਰਵਾਉਂਦੇ, ਉਹ ਮਨਮੋਹਨ ਸਿੰਘ ਨੇ ਓਪਨਲੀ ਗੱਲ ਕਹਿ ਦਿੱਤੀ ਦੱਸੋ, ਜਿਹੜੀ ਹੈਗੀ ਹੁਣ ਬਾਦਲ ਸਾਹਿਬ ਜਿਹੜੀ ਹੋਈ ਤਾਂ ਉਦੋਂ ਦੀ ਗੱਲ ਸੀ ਜਦੋਂ ਸੋਸ਼ਲ ਮੀਡੀਆ ਨਹੀਂ ਸੀ, ਹੁਣ ਤੁਸੀਂ ਦੇਖੋਗੇ ਜੋ ਕੁਛ ਪਿਛਲੇ ਦਿਨਾਂ ਦੇ ਵਿੱਚ ਹੋਇਆ ਜੀ ਤੇ ਜੋ ਅੱਜ ਹੋ ਰਿਹਾ ਜੋ ਪਿਛਲੇ ਦਿਨਾਂ ਚ ਗੱਲਾਂ ਕਹੀਆਂ ਸੀ ਉਹ ਗੱਲਾਂ ਵੀ ਬਰਾਬਰ ਅਗਲੇ ਬਾਦਲ ਸਾਹਿਬ ਦੀ ਫੋਟੋ ਲਾ ਦਿੰਦੇ ਲਾਈ ਜਾਂਦੇ ਬਾਦਲ ਸਾਹਿਬ ਕੀ ਬੋਲਦੇ ਹਾਂਜੀ, ਅੱਜ ਬਾਦਲ ਸਾਹਿਬ ਕੀ ਵੱਲੋਂ ਉਹ ਵੀ ਲਾਈ ਜਾਂਦੇ ਆ, ਬੀਬਾ ਜੀ ਦੀ ਫੋਟੋ ਲਾ ਦਿੰਦੇ ਆ ਵੀ ਬੀਬਾ ਜੀ ਅੱਜ ਤੋਂ ਮਹੀਨਾ ਪਹਿਲਾਂ ਕੀ ਬੋਲਦੇ ਸੀ ਅੱਜ ਕੀ ਬੋਲਦੇ ਆ, ਦੋਨੇ ਤਸਵੀਰਾਂ ਬਰਾਬਰ ਲਾ ਦਿੰਦੇ ਜੀ ਜੀ, ਵੀਡੀਓ ਲੱਗੀਆਂ ਜਾਂਦੀਆਂ ਇਹ ਵੀ ਸੁਖਬੀਰ ਸਿੰਘ ਬਾਦਲ ਨੇ, ਇਸ ਕਰਕੇ ਤੁਸੀਂ ਕਹੋਗੇ ਮੈਨੂੰ ਤਾਂ ਇਹ ਲੱਗਦਾ ਜਿਵੇਂ ਸਾਰੇ ਪਰਿਵਾਰ ਦੇ ਵਿੱਚ ਗੋਬਿੰਦ ਸਿੰਘ ਰੂਹ ਆ ਗਈ ਸੀ ਜੀ ਜੀ, ਗੋਬਿੰਦ ਤੁਹਾਨੂੰ ਪਤਾ ਨਾ ਗੋਬਿੰਦ ਸਿੰਘ ਇੱਕ ਅਜਿਹਾ ਆਗੂ ਹੋਇਆ ਦੁਨੀਆ ਦਾ ਜਿਹੜਾ ਇੱਦਾਂ ਦਾ ਹੁੰਦਾ ਸੀਗਾ ਕਿ ਇੱਕ ਝੂਠ ਨੂੰ 100 ਵਾਰੀ ਦੁਹਰਾ ਦੇ ਲੋਕ ਸੱਚ ਮੰਨ ਲੈਂਦੇ, ਹਾਂਜੀ ਉਹਦੇ ਲੋਕ ਸੱਚ ਮੰਨ ਲੈਂਦੇ ਸੀ ਪਰ ਅੱਜ ਪੜ੍ਹਿਆ ਲਿਖਿਆ ਦਾ ਜ਼ਮਾਨਾ ਆ ਗਿਆ, ਅੱਜ ਲੋਕ ਜਾਗਰੂਕ ਹੋ ਗਏ ਜਾਗਰੂਕ ਹੋ ਗਿਆ ਹੁਣ ਉਹ ਗੱਲ ਨੀ ਹੋ ਸਕਦੀ, ਔਰ ਜਿਵੇਂ ਹੁਣ ਤੁਸੀਂ ਦੇਖਿਆ ਹੁੰਦਾ ਕਿ ਜਿਹੜੀ ਐਜੀਟੇਸ਼ਨ ਉੱਠੀ ਹੈ ਕਿਸਾਨ ਦਲ ਦੋਨੇ ਨੂੰ ਉੱਤੇ ਭਾਵੇਂ ਬੀਬੀ ਜੀ ਨੇ ਅਸਤੀਫਾ ਦੇ ਦਿੱਤਾ ਪਰ ਸੱਚ ਨੀ ਮੰਨਦਾ ਕੋਈ, ਭਾਵੇਂ ਕਾਨੂੰਨ ਵੀ ਬਣ ਗਿਆ ਪਰ ਤੁਸੀਂ ਇਹ ਦੇਖੋ ਕਿ ਜਿਹੜਾ ਉਹਦੀ ਕਿਸਾਨ ਅੰਦੋਲਨ ਦਾ ਹੋਰ ਦੁਬਾਰਾ ਪ੍ਰਚੰਡ ਹੁੰਦਾ ਜਾ ਰਿਹਾ ਜੀ, ਹਾਂ ਬਿਲਕੁਲ ਤੁਸੀਂ ਜਿਵੇਂ ਕਹਿੰਦੇ ਪ੍ਰਚੰਡ ਹੋ ਜਾ ਰਿਹਾ, ਕੱਲ ਦੇਖੋ ਕੀ ਕੁਛ ਹੋਇਆ ਲਗਾਤਾਰ ਜਾਰੀ ਹੈ ਵਿਰੋਧ ਜਿਹੜਾ, ਹਾਂਜੀ ਹਾਂਜੀ ਸੋ ਇਹ ਖੇਤੀ ਕਾਨੂੰਨ ਦਾ ਜਿਹੜਾ ਵਿਰੋਧ ਹੈ ਢਿੱਲੋਂ ਸਾਹਿਬ ਕਿੱਥੋਂ ਤੱਕ ਪਹੁੰਚ ਗਿਆ ਸਾਰੀ ਇਹਦੀ ਤਫਸੀਲ ਨਾਲ ਗੱਲ ਕਰੀਏ, ਦੇਖੋ ਗੱਲ ਇਹ ਹੈ ਕਿ ਤੁਸੀਂ ਖੇਤੀ ਕਾਨੂੰਨ ਜਿਹੜਾ ਹੈਗਾ ਮੁੱਖ ਤੌਰ ਤੇ ਪ੍ਰਭਾਵਿਤ ਕਰਦਾ ਦੋ ਸਟੇਟਾਂ ਨੂੰ ਪੂਰੇ ਤੌਰ ਤੇ ਜੀ, ਇੱਕ ਪੰਜਾਬ ਤੇ ਦੂਜਾ ਹੈਗਾ ਹਰਿਆਣਾ ਜੀ, ਪੁਰਾਣਾ ਪੰਜਾਬ ਆਪਾਂ ਕਹਿ ਸਕੀਏ, ਥੋੜਾ ਜਿਹਾ ਇਹ ਪ੍ਰਭਾਵਿਤ ਕਰਦਾ ਪੱਛਮੀ ਉੱਤਰ ਪ੍ਰਦੇਸ਼ ਨੂੰ ਜੀ, ਔਰ ਨਾਲ ਹੀ ਜਿਹੜਾ ਗੰਗਾਨਗਰ ਦਾ ਇਲਾਕਾ ਹੈ ਇਹਨੂੰ ਪ੍ਰਭਾਵਿਤ ਕਰਦਾ, ਇਹਦੇ ਵਿੱਚੋਂ ਜਿਹੜਾ ਹੈਗਾ ਕਿਉਂਕਿ ਵੱਡੀ ਗੱਲ ਇਹ ਹੈ ਕਿ MSP ਮਿਲਣਾ ਕਿ ਨਹੀਂ ਮਿਲਣਾ ਜੀ, ਸਰਕਾਰ ਕਹਿੰਦੀ ਹੈ ਕਿ MSP ਮਿਲੂਗਾ, ਕੱਲ ਕਾਨੂੰਨ ਪਾਸ ਕਰਨ ਤੋਂ ਬਾਅਦ ਜਿਹੜਾ ਇੱਕ ਟਵੀਟ ਕੀਤਾ ਪ੍ਰਧਾਨ ਮੰਤਰੀ ਸਾਹਿਬ ਨੇ ਉਹ ਟਵੀਟ ਪੰਜਾਬੀ ਚ ਕੀਤਾ ਹੈ, ਉਹਨਾਂ ਨੇ ਕਿਹਾ ਕਿ ਮੈਂ ਕਹਿੰਦਾ ਸੀ ਕਿ ਇਹ ਰਹੂਗਾ ਤੇ ਮੈਂ ਕਹਿੰਦਾ ਹਾਂ ਕਿ ਇਹ ਰਹੂਗਾ, ਇਹਦੇ ਚ ਕੋਈ ਸ਼ੱਕ ਨੀ ਕਿ ਉਹ ਰਹੂਗਾ, ਲੇਕਿਨ ਇਹ ਕਾਨੂੰਨ ਪਾਸ ਹੋਣ ਤੋਂ ਪਹਿਲਾਂ ਹੀ ਕਾਨੂੰਨ ਕੱਲ ਸ਼ਾਮ ਨੂੰ ਪਾਸ ਹੋਇਆ, ਲੇਕਿਨ ਕੱਲ ਤੇ ਪਰਸੋਂ ਦਾ ਮੰਡੀਆਂ ਦਾ ਤੁਸੀਂ ਹਾਲ ਦੇਖੋ ਕੀ ਹੈ ਜੀ, ਮੰਡੀਆਂ ਦੇ ਵਿੱਚ ਝੋਨਾ ਜਿਹੜਾ ਬਾਸਮਤੀ ਝੋਨਾ ਉਹਦਾ ਰੇਟ ਜਿਹੜਾ ਹੈਗਾ ਬਹੁਤ ਡਿੱਗਿਆ ਹੋਇਆ, ਦੱਸੋ ਇਸੇ ਤਰੀਕੇ ਜਿਹੜਾ ਹੈਗਾ ਤੁਹਾਡਾ ਨਰਮੇ ਦਾ ਰੌਲਾ ਪਈ ਜਾਂਦਾ ਜੀ, ਪਦਮਪੁਰ ਤੋਂ ਰਾਜਸਥਾਨ ਤੋਂ ਮੇਰੇ ਕੋਲ ਅੱਜ ਕਈ ਫੋਨ ਆਏ ਨੇ ਉੱਥੇ ਲਾਲਾ ਹੋਈ ਪਈ ਹੈ, ਬਿਲਕੁਲ ਬਿਲਕੁਲ ਨਰਮੇ ਦਾ ਵੀ ਰੌਲਾ ਪਈ ਜਾਂਦਾ, ਨਰਮੇ ਦਾ ਵੀ ਹੋ ਗਿਆ, ਮੱਕੀ ਦਾ 1850 ਰੁਪਏ MSP ਹੈ, ਲੇਕਿਨ MSP ਕੀ ਕਰੂਗੀ ਜਦੋਂ ਕੋਈ ਖਰੀਦਣ ਵਾਲਾ ਹੀ ਹੈ ਨੀ, ਤਾਂ ਉਹਦਾ ਨਤੀਜਾ ਕੀ ਹੈ ਕਿ ਮੱਕੀ ਵੀ ਜਿਹੜੀ ਹੈਗੀ ਆ 700 ਤੋਂ ਲੈ ਕੇ 800-900 ਦੇ ਦਰਮਿਆਨ ਮਿਲਦੀ ਹੈ ਜੀ, ਬਿਕਰੀ ਹੈ ਜਿਹੜੀ, ਇਵੇਂ ਜਿਵੇਂ ਇਹਨਾਂ ਨੇ ਕਹਿ ਦਿੱਤਾ ਜੀ ਅਸੀਂ MSP ਰਹੂਗਾ, ਸਰਕਾਰੀ ਖਰੀਦ ਵੀ ਰਹੂਗਾ, ਸਰਕਾਰੀ ਖਰੀਦ ਹੁੰਦੀ ਕਿੰਨੀ ਚਾਹੀਦੀ, ਸਰਕਾਰੀ ਖਰੀਦ ਤਾਂ ਬਹੁਤ ਘੱਟ ਹੁੰਦੀ ਹੈ, ਸਰਕਾਰੀ ਖਰੀਦ ਇਹ ਕਰਨਗੇ ਓਨੀ ਕਰਨਗੇ ਜਿੰਨੀ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਦੇ ਰਾਹੀਂ ਲੋਕਾਂ ਨੂੰ ਵੰਡਣ ਵਾਸਤੇ ਚਾਹੀਦੀ ਹੈ ਜੀ, ਤੇ ਜਦੋਂ ਸਰਕਾਰੀ ਖਰੀਦ ਦੀ ਲੋੜ ਹੀ ਨਾ ਰਹੇ ਤਾਂ ਮੇਰਾ ਸਰਕਾਰੀ ਖਰੀਦ ਵਾਲਾ ਢਾਂਚਾ ਜਿਹਨੂੰ ਅਸੀਂ FCI ਕਹਿ ਦਿੰਦੇ ਹਾਂ, FCI ਦੀ ਲੋੜ ਕੀ ਰਹਿ ਜੂਗੀ, FCI ਵੀ ਖਤਮ ਕਰ ਦਿੰਦੇ, ਸ਼ਾਂਤਾ ਕੁਮਾਰ ਦੀ ਕਮੇਟੀ ਤੇ ਜਿਹੜੀਆਂ ਸਿਫਾਰਿਸ਼ਾਂ ਆਪਾਂ ਜ਼ਿਕਰ ਕਰਦੇ ਰਹੇ ਹਾਂ ਪਿਛਲੇ ਪ੍ਰੋਗਰਾਮਾਂ ਚ, ਉਹਨੇ ਕਿਹਾ ਸੀ ਜੀ ਇਹਦੀ ਲੋੜ ਵੀ ਕੋਈ ਵੀ ਨਾ MSP ਦੀ ਲੋੜ ਹੈ ਤੇ ਨਾ ਇਹਦੀ ਲੋੜ ਹੈ, ਇਹਨੂੰ ਖਤਮ ਕਰ ਦੇ, ਉਹਨੂੰ ਵੀ ਖਤਮ ਕਰਾਉਣ ਦੀ ਗੱਲ ਕੀਤੀ, ਹੁਣ ਉਹ ਸਮਾਂ ਆ ਗਿਆ ਜੀ ਕਿਉਂਕਿ MSP ਕਾਗਜ਼ਾਂ ਪੱਤਰਾਂ ਚ ਰਹੂਗਾ, ਜਦੋਂ ਖਰੀਦਣ ਵਾਸਤੇ FCI ਨੇ ਪੈਸਾ ਜਾਰੀ ਨਾ ਕੀਤਾ ਜੀ, ਨੂੰ ਅਸੀਂ ਕਹਿੰਦੇ ਕੈਸ਼ ਕ੍ਰੈਡਿਟ ਲਿਮਿਟ, ਫਿਰ ਕੀ ਬਣੂਗਾ ਜਾਰੀ ਨਾ ਹੋਈ ਤੇ ਪੰਜਾਬ ਦੀਆਂ ਜਿਹੜੀਆਂ ਮੰਡੀਆਂ ਹੈ
ਪੰਜਾਬ ਦੀਆਂ ਮੰਡੀਆਂ ਦੇ ਵਿੱਚ ਖਰੀਦਣ ਵਾਸਤੇ ਆਊਗਾ ਕੌਣ? ਬਾਕੀ ਗੱਲ ਤਾਂ ਕਹਿੰਦੇ ਵੀ ਮੰਡੀਆਂ ਰਹਿਣਗੀਆਂ ਤੇ ਉਧਰੋਂ ਕਹਿੰਦੇ ਵੀ ਖਰੀਦਣ ਵਾਸਤੇ ਤਾਂ ਜਿਹੜੀ ਓਪਨ ਕਰਤੀ ਹੈ ਕਿ ਜੋ ਮਰਜ਼ੀ ਖਰੀਦ ਕੇ ਲੈ ਜੇ, ਲੋਕਾਂ ਦੇ ਘਰਾਂ ਤੋਂ ਖਰੀਦਣਾ। ਸਰ ਛੋਟੂ ਰਾਮ ਵਾਲਾ ਜਿਹੜਾ ਕਾਨੂੰਨ ਹੈ ਉਹ ਜਿਹੜਾ ਬਣਾਇਆ ਸੀ ਉਹਦੀ ਭਾਵਨਾ ਹੀ ਖਤਮ ਹੋ ਜਾਣੀ। ਤੇ ਫਿਰ ਕੌਣ ਬੰਦਾ ਜਿਹੜਾ ਹੈਗਾ ਜਿਹੜਾ ਮੰਡੀਆਂ ਦੇ ਵਿੱਚ ਕੌਣ ਆਊਗਾ ਤੇ ਮੰਡੀਆਂ ਦੀ ਬੁੱਕਤ ਕੀ ਰਹਿ ਗਈ, ਤੁੱਕ ਕੀ ਰਹਿ ਗਈ ਜੀ ਮੰਡੀ? ਬਸ ਖਤਮ ਹੀ ਕਰ ਦੇਣਾ ਜੀ। ਕਾਲ ਲੈ ਲਈਏ ਜੀ। ਸਤਿ ਸ੍ਰੀ ਅਕਾਲ ਜੀ। 9164 ਤੇ ਆਉਣੇ ਤੋਂ ਸਤਿ ਸ੍ਰੀ ਅਕਾਲ ਜੀ। ਹਾਂਜੀ ਜਗਜੀਤ ਜੀ, ਕਾਨੂੰਨ ਵਾਪਸ ਹੋ ਸਕਦਾ ਜੀ? ਬਿਲਕੁਲ ਜੀ, ਕਾਨੂੰਨ ਤਾਂ ਜਦੋਂ ਮਰਜ਼ੀ ਵਾਪਸ ਹੋ ਲੈਣ, ਜੇ ਸਰਕਾਰ ਇਹ ਵੀ ਚਾਹੇ ਤਾਂ ਕਾਨੂੰਨ ਇਹ ਵੀ ਵਾਪਸ ਲੈ ਸਕਦੀ। ਅਜੇ ਤੱਕ ਇੱਕ ਅਜੇ ਤੱਕ ਹੈਗਾ ਮੌਕਾ ਇਹ ਹੈ ਕਿ ਜੇ ਰਾਸ਼ਟਰਪਤੀ ਇਸ ਕਾਨੂੰਨ ਦੇ ਉੱਤੇ ਦਸਤਖਤ ਨਾ ਕਰੇ ਜੀ ਤਾਂ ਵੀ ਮਤਲਬ ਜਿਹੜਾ ਹੈਗਾ ਇਹ ਕਾਨੂੰਨ ਨਹੀਂ ਬਣ ਸਕਦਾ, ਕਿਉਂਕਿ ਲੋਕ ਸਭਾ ਪਾਸ ਕਰਨੀ ਹੈ, ਰਾਜ ਸਭਾ ਪਾਸ ਕਰਨੀ ਹੈ, ਉਨੀ ਦੇਰ ਤੱਕ ਕਾਨੂੰਨ ਨਹੀਂ ਬਣਦਾ ਜਿਹਦੀ ਰਾਸ਼ਟਰਪਤੀ ਨੂੰ ਪ੍ਰਵਾਨਗੀ ਨਹੀਂ ਦਿੰਦਾ ਜੀ। ਰਾਸ਼ਟਰਪਤੀ ਦੀ ਪ੍ਰਵਾਨਗੀ ਤੋਂ ਬਾਅਦ ਹੀ ਨੋਟੀਫਿਕੇਸ਼ਨ ਜਾਰੀ ਹੋਊਗਾ। ਜਿਹੜਾ ਕਾਨੂੰਨ ਨੋਟੀਫਾਈ ਨਹੀਂ ਹੁੰਦਾ ਉਹ ਕਾਨੂੰਨ ਕਦੇ ਵੀ ਲਾਗੂ ਨਹੀਂ ਹੁੰਦਾ, ਇਹ ਛੁਟਕਾਰਾ ਹੋ ਸਕਦਾ ਜੀ। ਉਹ ਕੇਸ ਕੱਲ ਨੂੰ ਨਵੀਂ ਸਰਕਾਰ ਬਣ ਜੇ ਤਾਂ ਨਵੀਂ ਸਰਕਾਰ ਵੀ ਉਹਨੂੰ ਵਾਪਸ ਲੈ ਸਕਦੀ ਹੈ, ਉਹਨੂੰ ਖਤਮ ਕਰ ਸਕਦੀ ਹੈ ਥਰੂ ਪਾਰਲੀਮੈਂਟ ਜੀ। ਇਹੀ ਚੱਕਰ ਹੈ ਜਿਹੜਾ ਆਪਾਂ ਗੱਲ ਕਰਦੇ ਸੀ ਕਿ ਜਿਹੜਾ ਕਿਸਾਨ ਰੋਹ ਆ ਉਹ ਬੜਾ ਪ੍ਰਚੰਡ ਹੋਇਆ ਜੀ। ਕੱਲ ਤੁਸੀਂ ਦੇਖਿਆ ਹੋਣਾ ਕਿ ਹਰਿਆਣੇ ਦੀਆਂ ਲਗਭਗ ਸਾਰੀਆਂ ਸੜਕਾਂ ਜਾਮ ਸੀ ਜੀ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਮੋਗੇ ਦੇ ਵਿੱਚ ਇੱਕ ਮੀਟਿੰਗ ਹੋਈ ਸੀ ਜਿਹਦੇ ਵਿੱਚ ਪੰਜਾਬ ਦੀਆਂ 31 ਕਿਸਾਨ ਜਥੇਬੰਦੀਆਂ ਇਕੱਤਰ ਹੋਈਆਂ ਸੀ ਜੀ, ਔਰ 31 ਦੀਆਂ 31 ਜਥੇਬੰਦੀਆਂ ਨੇ ਇਕੱਠਿਆਂ ਹੋ ਕੇ ਇਹ ਫੈਸਲਾ ਕਰ ਲਿਆ ਕਿ 25 ਤਾਰੀਖ ਦਾ ਜਿਹੜਾ ਬੰਦ ਹੈ ਉਸ ਬੰਦ ਦੀ ਅਸੀਂ ਡਟ ਕੇ ਹਿਮਾਇਤ ਕਰਾਂਗੇ, ਅਸੀਂ ਬੰਦ ਕਰਾਵਾਂਗੇ ਜੀ। ਅਤੇ ਇਹਦੇ ਨਾਲ ਹੀ ਤੁਸੀਂ ਦੇਖੋ ਕਿ ਜਿਹੜੇ ਇਹ ਬੰਦ ਹੋ ਰਹੇ, ਅੱਜ ਵੀ ਮੀਟਿੰਗਾਂ ਹੋਈਆਂ ਕੁਸ਼ਾਰਤੀਆਂ ਨਾਲ ਵੀ ਹੋਈਆਂ, ਹੋਰਾਂ ਲੋਕਾਂ ਨਾਲ ਵੀ ਹੋਈਆਂ, ਆੜਤ ਗਏ ਵੀ ਇਸ ਅੰਦੋਲਨ ਦੇ ਵਿੱਚ ਉਹਨਾਂ ਦਾ ਸਾਥ ਦੇਣ ਵਾਸਤੇ ਆ ਰਹੇ ਜੀ। ਵੱਡੀ ਗੱਲ ਇਹ ਹੈ ਕਿ ਮੰਡੀਆਂ ਦੇ ਵਿੱਚ ਲੇਬਰ ਦੋ ਕਿਸਮ ਦੀ ਹੁੰਦੀ ਹੈ, ਕਿ ਕੱਚੀ ਲੇਬਰ ਜਿਹੜੀ ਝਾੜ ਵਗੈਰਾ ਲਾਉਂਦੀ ਹੈ ਜੀ, ਦੂਜੀ ਹੈ ਪੱਕੀ ਲੇਬਰ, ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਸੀ, ਜਦੋਂ ਮਾਲ ਖਰੀਦਿਆ ਜਾਂਦਾ ਉਹ ਖਰੀਦੇ ਹੋਏ ਮਾਲ ਨੂੰ ਚੱਕ ਕੇ ਸਟੋਰਾਂ ਚ ਲਾਉਂਦੀ, ਜਿਹਨੂੰ ਪੱਲੇਦਾਰ ਕਹਿ ਦਿੰਦੇ ਆਪਾਂ, ਉਹ ਪੱਲੇਦਾਰ ਕਹਿ ਦਿੰਦੇ। ਜਦੋਂ FCI ਨਾ ਰਹੀ ਤਾਂ ਕੱਚੀ ਲੇਬਰ ਵੀ ਗਈ ਤੇ ਪੱਕੀ ਲੇਬਰ ਵੀ ਗਈ, ਉਸ ਲੇਬਰ ਵਾਲਿਆਂ ਨੂੰ ਵੀ ਹੁਣ ਫਿਕਰ ਹੋਇਆ ਕਿ ਸਾਡਾ ਵੀ ਜਿਹੜਾ ਕਚੂਮਰ ਕੱਢਿਆ ਜਾਂਦੇ, ਉਹ ਲੋਕ ਵੀ ਜਿਹੜੇ ਹੈਗੇ ਮੈਦਾਨ ਦੇ ਵਿੱਚ ਆ ਗਏ, ਉਹ ਵੀ ਕਿਸਾਨਾਂ ਦੇ ਨਾਲ ਆ ਰਿਹਾ। ਬੜੇ ਲੰਬੇ ਅਰਸੇ ਬਾਅਦ ਆਪਾਂ ਦੇਖ ਸਕਦੇ ਹਾਂ ਕਿਸਾਨ ਆੜਤੀਏ ਮੁਨੀਮ ਕੱਚੀ ਤੇ ਪੱਕੀ ਲੇਬਰ ਇਹ ਸਾਰੇ ਦੇ ਸਾਰੇ ਲੋਕ ਇਕੱਠੇ ਹੈ। ਅਗਲੀ ਇਹ ਤੋਂ ਵੀ ਅੱਗੇ ਗੱਲ, ਜਿਵੇਂ ਇਹਨਾਂ ਨੇ ਅਸੈਂਸ਼ੀਅਲ ਕਮਿਊਨਿਟੀ ਐਕਟ ਖਤਮ ਕੀਤਾ ਵਾ, ਉਹ ਕਾਨੂੰਨ ਖਤਮ ਕਰਕੇ ਖੁੱਲੀ ਛੁੱਟੀ ਦੇ ਦਿੱਤੀ ਕਿ ਬਿਨਾਂ ਮਰਜ਼ੀ ਤੁਸੀਂ ਜ਼ਖੀਰੇਬਾਜ਼ੀ ਕਰ ਲੋ। ਅੱਜ ਟਮਾਟਰਾਂ ਦਾ ਭਾਅ ਤੁਸੀਂ ਅੱਜ ਹੀ ਦੇਖ ਲੋ ਪਿੱਛੇ, ਟਮਾਟਰ ਇੱਕ ਅਜਿਹੀ ਵਸਤੂ ਹੈ ਜਿਹੜੀ ਵਸਤੂ ਇਹ ਲੰਬਾ ਸਮਾਂ ਰੱਖੀ ਨਹੀਂ ਜਾ ਸਕਦੀ, ਇਹਨੂੰ ਸਟੋਰ ਕੀਤਾ ਜਾ ਸਕਦਾ ਕੋਲਡ ਸਟੋਰਾਂ ਚ, ਕਿਸਾਨ ਤਾਂ ਇਹਨੂੰ ਰੱਖ ਹੀ ਨਹੀਂ ਸਕਦਾ। ਔਰ ਕੋਲਡ ਸਟੋਰਾਂ ਦੇ ਵਿੱਚ ਜਿਹੜਾ ਟਮਾਟਰ ਪਿਆ ਉਹ ਟਮਾਟਰ ਦੀ ਕੀਮਤ ਅੱਜ 50 ਰੁਪਏ ਤੱਕ ਹੋ ਗਈ ਹੈ। ਜਿਹੜਾ ਟਮਾਟਰ ਅੱਜ ਤੋਂ 10 ਦਿਨ ਪਹਿਲਾਂ 2-2 ਰੁਪਏ 3-3 ਰੁਪਏ ਕਿਲੋ ਵਿਕਦਾ ਹੁੰਦਾ ਸੀ, ਹਾਲਤ ਇਹ ਹੋਈ ਸੀ। ਜ਼ਖੀਰੇਬਾਜ਼ੀ ਦੀ ਪੂਰੀ ਖੁੱਲੀ ਛੁੱਟੀ ਦਿੱਤੀ ਜਾ ਰਹੀ ਹੈ, ਜਿਹੜੀ ਜ਼ਖੀਰੇਬਾਜ਼ੀ ਹੋਗੀ ਹਜੇ ਤਾਂ ਲਾਗੂ ਹੀ ਨਹੀਂ ਹੋਇਆ ਪੂਰਾ। ਹਾਂਜੀ ਹਾਂਜੀ, ਨਾ ਜਦੋਂ ਹੋਗੀ ਜਦੋਂ ਲਾਗੂ ਹੋ ਗਿਆ ਫਿਰ ਤੁਸੀਂ ਦੇਖੋਗੇ ਇਹਦੇ ਨਾਲ ਜਿਹੜਾ ਆਮ ਖਪਤਕਾਰ ਹੈ ਉਹਦੇ ਤੇ ਵੀ ਬੁਰਾ ਅਸਰ ਪੈਣਾ, ਇਹਦੇ ਨਾਲ ਜਿਹੜਾ ਛੋਟਾ ਦੁਕਾਨਦਾਰ ਹੈ ਉਹਦੇ ਤੇ ਵੀ ਅਸਰ ਪੈਣਾ, ਕਿਉਂਕਿ ਹੁਣ ਤਾਂ ਇਕੱਲਾ ਕਿਸਾਨ ਨੂੰ ਹੱਥ ਪਾਉਣ ਦੀ ਗੱਲ ਹੈ, ਇਹਦੇ ਤੋਂ ਬਾਅਦ ਫਿਰ ਇਹਨਾਂ ਨੇ ਅਗਲੀ ਗੱਲ ਕਰਨੀ, ਇਹਦਾ ਛੋਟਾ ਵਪਾਰੀ ਹੈ ਉਹਨੂੰ ਬੀਜ ਤੋਂ ਕੱਢਣ ਵਾਸਤੇ ਜੀ, ਜਿਹੜੀ ਇਹਦੇ ਵੱਡੇ ਵੱਡੇ ਮਾਲਾਂ ਵਾਲਾ ਸਿਸਟਮ ਹੈ ਜਿਹੜਾ ਉਹਨੂੰ ਇੰਪਲੀਮੈਂਟ ਕਰ ਦੋ ਜੀ। ਔਰ ਇਹ ਜਿਹੜੀ ਹੁਣ ਅੱਜ ਦੇ ਜ਼ਮਾਨੇ ਚ ਆਪਾਂ ਦੇਖੀਏ ਤਾਂ ਇਹ ਮੈਂ ਤੁਹਾਨੂੰ ਜ਼ਿਕਰ ਕਰਨਾ ਚਾਹੂੰਗਾ, ਅੱਜ ਤੋਂ 14 ਸਾਲ ਪਹਿਲਾਂ ਜੀ MSP ਵਾਲਾ ਮਾਮਲਾ ਖਤਮ ਕੀਤਾ ਸੀ ਤੁਹਾਡੇ ਬਿਹਾਰ ਦੇ ਵਿੱਚ ਜੀ, ਔਰ ਬਿਹਾਰ ਦੇ ਵਿੱਚ ਜਿਹੜੇ ਧੰਨਾ ਸੇਠ ਹੈ ਉਹ ਉੱਥੋਂ ਦੇ ਜਿਹੜੇ ਹੈਗੇ ਕਿਸਾਨ ਉਹਨਾਂ ਦੀ ਉਪਜ ਖਰੀਦ ਲੈਂਦੇ ਆ, ਉਸ ਉਪਜ ਨੂੰ ਲਿਆ ਕੇ ਪੰਜਾਬ ਚ ਵੇਚ ਦਿੰਦੇ। ਪੰਜਾਬ ਦੇ ਵਿੱਚ ਕਿਉਂਕਿ MSP ਹੈ ਉੱਥੋਂ ਬਹੁਤ ਸਸਤੀ ਖਰੀਦਦੇ, ਇੱਥੇ ਮਹਿੰਗੀ ਖਰੀਦ ਕੇ ਉਹਦਾ ਰੇਟ ਲੈ ਕੇ ਵਧੀਆ ਜਾਂਦੇ ਆ। ਉਹ ਗਏ ਜਿਹਨੇ ਹੁਣ ਇਹ ਕਹਿੰਦੇ ਜੀ ਸਾਰੇ ਦੇਸ਼ ਦੇ ਵਿੱਚ ਕਿਸੇ ਮਰਜ਼ੀ ਹੈ ਵੇਚ ਲੋ, ਦੇਸੀ ਦਾ ਕਿਸਾਨ ਪਹਿਲਾਂ ਵੀ ਜਾਂਦੇ, ਕਿਸਾਨਾਂ ਤੇ ਇਸ ਕਿਸਮ ਦੀ ਕੋਈ ਪਾਬੰਦੀ ਹੈਗੀ। ਔਰ ਬਿਹਾਰ ਦੇ ਵਿੱਚ ਜਿਹੜੀ ਬੁਰੀ ਹਾਲਤ ਹੋਈ ਹੈ, ਬਿਹਾਰੀ ਲੋਕ ਇੱਥੇ ਆ ਕੇ ਲੇਬਰ ਕਰਦੇ ਜੀ, ਹੁਣ ਕਾਰਪੋਰੇਟ ਘਰਾਣਿਆਂ ਨੂੰ ਕਿਉਂਕਿ ਬਿਹਾਰ ਦੀ ਲੇਬਰ ਲਾਕਡਾਊਨ ਤੋਂ ਬਾਅਦ ਤੁਸੀਂ ਦੇਖਿਆ ਕਿ ਉਹ ਡਰੇ ਹੋਏ ਆ, ਜਿਹੜਾ ਉਹ ਆਪਣੇ ਆਪਣੇ ਘਰਾਂ ਨੂੰ ਚੱਲ ਗਏ ਜੀ। ਮੋਰਓਵਰ ਜਿਹੜਾ ਮਨਰੇਗਾ ਵਰਗੀਆਂ ਸਕੀਮਾਂ ਉਹਦੀ ਵਜ੍ਹਾ ਕਾਰਨ ਹੁਣ ਬਿਹਾਰ ਦੀ ਲੇਬਰ ਨੂੰ ਬਿਹਾਰ ਦੇ ਕਿਸਾਨਾਂ ਨੂੰ ਉੱਥੇ ਆ ਕੇ ਦਿਹਾੜੀ ਕਰਨ ਦੀ ਲੋੜ ਨਹੀਂ ਜੀ, ਪਰ ਕਾਰਪੋਰੇਟ ਘਰਾਣਿਆਂ ਨੂੰ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਲਾਉਣੇ ਆ ਉੱਥੇ ਲੇਬਰ ਦੀ ਲੋੜ ਹੈ।
ਹੁਣ ਲੇਬਰ ਪੰਜਾਬ ਚ ਕਿੱਥੋਂ ਲੈ ਕੇ ਆਉਣਗੇ? ਇਹਦੇ ਵਾਸਤੇ ਇਹਨਾਂ ਦੀ ਲੋੜ ਬਣ ਗਈ ਕਿ ਲੇਬਰ ਪੰਜਾਬ ਦੇ ਪਿੰਡਾਂ ਵਿਚੋਂ ਕੱਢੀ ਜਾ, ਪਿੰਡਾਂ ਦੇ ਜਿਹੜੇ ਜ਼ਿਮੀਦਾਰ ਹੈ ਉਹਨਾਂ ਨੂੰ ਲੈਂਡ ਲੈਸ ਕੀਤਾ ਜਾਵੇ, ਉਹਨਾਂ ਨੂੰ ਜ਼ਮੀਨਾਂ ਚੋਂ ਬੇਦਖਲ ਕੀਤਾ ਜਾਵੇ ਤੇ ਚੌਕਾਂ ਜਾ ਕੇ ਖੜ ਕੇ ਆਪਣੇ ਜਿਸਮ ਵੇਚਣ ਕੇ ਲਓ ਜੀ ਮੈਂ ਵਿਕਰੀ ਤੇ ਲੱਗ ਗਿਆ। ਪਹਿਲਾਂ ਤਾਂ ਜ਼ਮੀਨਾਂ ਵਿਕ ਕੇ ਆਉਂਦੀਆਂ ਸੀ, ਹੁਣ ਬੰਦੇ ਵਿਕਿਆ ਕਰਨਗੇ, ਖਾਂਦੇ ਪੀਂਦੇ ਘਰਾਂ ਦੇ ਮੁੰਡੇ ਵਿਕਿਆ ਕਰਨਗੇ, ਜਿਹੜੇ ਤੇਲ ਲਾਈ ਫਿਰਦੇ ਨਾ ਮੋਦੀਆਂ ਨੂੰ ਤੇ ਹੱਥਾਂ ਦੇ ਵਿੱਚ ਸਮਾਰਟ ਫੋਨ ਫੜੇ ਹੋਏ, ਮੋਦੀ ਜੀ ਦੀ ਕਿਰਪਾ ਦੇ ਨਾਲ ਇਹ ਉਵੇਂ ਖੜਿਆ ਕਰਨਗੇ ਜਿਵੇਂ ਆਪਣੇ ਚੌਕਾਂ ਦੇ ਵਿੱਚ ਲੇਬਰ ਵਾਲੇ ਖੜੇ ਹੁੰਦੇ ਆ। ਉੱਥੇ ਆਪਾਂ ਜਾਂਦੇ ਆਪਾਂ ਨੂੰ ਲੋੜ ਪੈ ਜਾਂਦੀ ਹੈ, ਉਹ ਕਹਿੰਦੇ ਬਾਬੂ ਜੀ 300 ਰੁਪਇਆ ਲਊਗਾ, ਆਪਾਂ ਫਿਰ ਉਹਦੇ ਨਾਲ ਸੌਦੇ ਦਾ ਵੀ ਕਰਦੇ ਹਾਂ, 200 ਲੈ ਜੀ, ਤੈਨੂੰ 2 ਵਾਰੀ ਚਾਹ ਪਿਆ ਜਾਏਗੀ। ਜਿਵੇਂ ਉਹ ਹੁੰਦਾ ਇਹ ਸਾਡੇ ਨਾਲ ਹੋਣ ਵਾਲੀ ਹੈ, ਇੰਨੀ ਕਿਰਪਾ ਸਾਡੇ ਚ ਕੀਤੀ ਹੈ, ਪਰ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਪੰਜਾਬ ਦੇ ਤੇ ਹਰਿਆਣੇ ਦੇ ਕਿਸਾਨ ਹੈ ਜਿਹੜੇ ਚੱਕ ਮੁਸ਼ਤ ਹੋ ਕੇ ਜਿਵੇਂ ਉਹਨਾਂ ਨੇ ਆਪਣਾ ਅੰਦੋਲਨ ਤੇਜ਼ ਕੀਤਾ ਹੋਇਆ, ਉਹ ਅੰਦੋਲਨ ਵਧਾ ਰਹੇ। ਤੁਸੀਂ ਦੇਖੋ ਕਿ ਪਹਿਲਾਂ 15 ਤੋਂ ਲੈ ਕੇ 20 ਤੱਕ ਦਾ ਸੀਗਾ ਅੰਦੋਲਨ, ਕਿ ਦੋ ਜਿਹੜੇ ਵੱਡੇ ਮੋਰਚੇ ਲੱਗੇ ਪਟਿਆਲਾ ਤੇ ਬਾਦਲ ਨੇ, ਸਿਰਫ 5-5 ਦਿਨ ਰਹਿਣਗੇ, ਪਰ ਹੁਣ ਇਹਨਾਂ ਨੇ ਵਧਾ ਕੇ 25 ਤੱਕ ਕਰ ਦਿੱਤਾ। ਭਾਵਨਾ ਇਹ ਵੀ ਬਣਦੀ ਹੈ ਕਿ ਹੋਰ ਵੀ ਵੱਧੇ, ਕਿਉਂਕਿ 25 ਤਾਰੀਖ ਨੂੰ ਜਿਹੜਾ ਪੰਜਾਬ ਬੰਦ ਹੋਣੇ, ਉਸ ਪੰਜਾਬ ਬੰਦ ਨੂੰ ਕਿੱਡਾ ਵੱਡਾ ਹੁੰਗਾਰਾ ਮੇਲਾ ਦਾਨੇ ਵਾਲੀ ਸਾਹਿਬ ਜੀ ਨੇ ਇੱਕੋ ਮਿਸਾਲ ਦੇਣਾ। ਅੱਜ ਮੈਨੂੰ ਇੱਥੋਂ ਦੇ ਟਰਾਂਸਪੋਰਟਰਾਂ ਦਾ ਫੋਨ ਆਇਆ, ਤੁਹਾਨੂੰ ਪਤਾ ਮੇਰੇ ਮਿੱਤਰ ਕਈ ਹੈਗੇ ਟਰਾਂਸਪੋਰਟਰਾਂ, ਉਹ ਕਹਿੰਦੇ ਵੀ ਅਸੀਂ ਵੀ ਕਿਸਾਨ ਅੰਦੋਲਨ ਚ ਕੁਛ ਹਿੱਸਾ ਪਾਉਣਾ ਯਾਰ, ਕੀ ਕਰੀਏ? ਮੈਂ ਕਿਹਾ ਦੱਸੋ ਕੀ ਜੀ? ਉਹਨੂੰ ਕਹਿੰਦੇ ਯਾਰ ਕੌਣ ਆ ਜਿਹੜੇ ਇੱਥੇ ਬੈਠੇ ਆਪਣੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਵੀ ਧਰਨਾ ਲਈ ਬੈਠੇ ਆ ਕਿਸਾਨ, ਇਹਨਾਂ ਦੇ ਲੰਗਰ ਚ ਹਿੱਸਾ ਪਾਇਆ ਜੀ? ਮੈਂ ਜੀ ਆ ਜਾਓ। ਚਲੋ ਅਸੀਂ ਸਾਰੇ ਪ੍ਰੈਸ ਵਾਲੇ ਉੱਥੇ ਪਹੁੰਚ ਗਏ ਜੀ, ਉੱਥੇ ਜਾ ਕੇ ਉਹਨਾਂ ਨੇ ਜਿਹੜਾ ਉਹਨਾਂ ਦੇ ਰਾਸ਼ਨ ਦੇ ਵਿੱਚ ਘਿਓ ਖੰਡ ਚਾਹ ਵਗੈਰਾ ਜਿੰਨੀ ਪੈਂਦੀ ਸੀ ਉਹਨਾਂ ਦੀ, ਜਿੰਨੀ ਕਲੋਰ ਸੀ ਉਹਨਾਂ ਨੇ ਲਿਆ ਕੇ ਦੱਸ ਭਾਜੀ। ਅਗਲੀ ਗੱਲ ਉਹਨਾਂ ਨੇ ਕਹਿ ਦਿੱਤਾ ਕਿਸਾਨਾਂ ਨੂੰ ਕਿ ਭਾਈ ਭਾਵੇਂ ਰੋਜ਼ ਲਿਸਟ ਭੇਜਦਾ, ਕਿ ਤੁਹਾਨੂੰ ਕੀ ਰਾਸ਼ਨ ਚਾਹੀਦਾ ਸੀ ਤੁਹਾਨੂੰ ਪ੍ਰੋਵਾਈਡ ਕਰਾਂਗੇ ਜੀ। ਉਹਨਾਂ ਦਾ ਪ੍ਰਧਾਨ ਜਿਹੜਾ ਬਲਤੇਜ ਸਿੰਘ ਉੱਥੇ ਬੋਲਿਆ ਵੀ, ਉਹਨੇ ਗੱਲ ਕਹੀ ਕਿ ਭਾਈ ਅਸੀਂ ਕਿਸਾਨਾਂ ਦੇ ਪੁੱਤ ਹਾਂ, ਸਾਡਾ ਕਾਰੋਬਾਰ ਟਰਾਂਸਪੋਰਟ ਦਾ ਤਾਂ ਹੋ ਗਿਆ ਬੰਦ ਕੋਰੋਨਾ ਦੀ ਵਜ੍ਹਾ ਕਾਰਨ, GST ਦੀ ਵਜ੍ਹਾ ਕਾਰਨ, ਔਰ ਨਾਲ ਤੁਹਾਡਾ ਕੀ ਲਾਕਡਾਊਨ ਦੀ ਵਜ੍ਹਾ ਕਾਰਨ, ਤੇ ਕੱਲਾ ਸਾਡੇ ਕੋਲ ਰੋਟੀ ਪਾਣੀ ਖਾਣ ਵਾਸਤੇ ਕਿਸ਼ਤਾਂ ਵਾਸਤੇ ਖੇਤੀ ਰਹਿ ਗਈ ਸੀ, ਤੇ ਹੁਣ ਖੇਤੀ ਤੇ ਵੀ ਜੇ ਡਾਕਾ ਪੈ ਗਿਆ, ਡਾਕਾ ਪੈ ਗਿਆ, ਤੇ ਫਿਰ ਅਸੀਂ ਕੀ ਕਰਾਂਗੇ? ਅਸੀਂ ਤੁਹਾਡੀ ਮਦਦ ਕਰਾਂਗੇ। ਤੇ ਦਾਨੇ ਵਾਲੀਆ ਸਾਹਿਬ ਹੁਣ ਤੁਸੀਂ ਦੇਖੋ ਹਾਲਾਤ ਜਾ ਕਿੱਧਰ ਨੂੰ ਗਏ। ਉਹਨਾਂ ਨੇ ਕਹਿ ਦਿੱਤਾ ਕਿ ਕਿਸਾਨੋ ਜੇ ਤੁਹਾਨੂੰ ਬੱਸਾਂ ਚਾਹੀਦੀਆਂ ਅਗਲੀ ਲੜਾਈ ਵਾਸਤੇ ਜੀ, ਅਸੀਂ ਤੁਹਾਨੂੰ ਫ੍ਰੀ ਆਫ ਕਾਸਟ ਬੱਸਾਂ ਦੇਵਾਂਗੇ, ਤੁਹਾਨੂੰ ਕੋਈ ਕਿਰਾਇਆ ਨਹੀਂ, ਬੱਸਾਂ ਲੈ ਜਾਓ, ਤੇਲ ਪਾ ਲਓ, ਭਾਵੇਂ ਦਿੱਲੀ ਲੈ ਜਾਓ, ਭਾਵੇਂ ਦਿੱਲੀ ਲੈ ਜਾਓ, ਭਾਵੇਂ ਕਲਕੱਤੇ ਲੈ ਜਾਓ, ਕਲਕੱਤੇ ਲੈ ਜਾਓ, ਜੋ ਮਰਜ਼ੀ ਕਰੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਔਰ ਮੈਂ ਬਾਅਦ ਦੇ ਵਿੱਚ ਪੁੱਛਿਆ ਵੀ ਕਿ ਜਿਹੜਾ ਤੁਸੀਂ ਬਠਿੰਡੇ ਚ ਐਲਾਨ ਕੀਤਾ, ਉਹ ਕਹਿੰਦੇ ਜੀ ਸਾਡਾ ਸਟੇਟ ਲੈਵਲ ਤੇ ਫੈਸਲਾ ਹੋਗਾ ਟਰਾਂਸਪੋਰਟਰਾਂ ਦਾ ਜੀ ਜੀ, ਤੇ ਜ਼ਿਮੀਦਾਰਾਂ ਦੀ ਮਦਦ ਕੀਤੀ ਜਾਵੇ, ਇਹਨਾਂ ਦਾ ਅੰਦੋਲਨ ਨੀ, ਕਹਿੰਦੇ ਸਾਡੀ ਹੋਣ ਦਾ ਅੰਦੋਲਨ ਹੈ, ਕਿਉਂਕਿ ਜੇ ਜ਼ਿਮੀਦਾਰਾਂ ਖਤਮ ਹੋ ਗਿਆ, ਕਿਸਾਨੀ ਖਤਮ ਹੋ ਗਈ, ਤਾਂ ਫਿਰ ਵੀ ਕੀ ਗਿਆ? 85% ਦੀ ਪਸ਼ੂ ਦਾ ਨਿਰਭਰ ਇਹਦੇ ਤੇ ਜੀ। ਸੋ ਉਹਨਾਂ ਕਿਸਾਨਾਂ ਦੀ ਮਦਦ ਦੇ ਉੱਤੇ ਜਿਹੜੇ ਉਹਨਾਂ ਦੇ ਸੁਚੇਤ ਤਬਕੇ ਹੈ, ਜਿਹੜੇ ਇਹਨੇ ਹੋਰ ਕਾਰੋਬਾਰ ਸ਼ੁਰੂ ਕੀਤੇ, ਉਹ ਵੀ ਵਾਪਸ ਮੁੜ ਕੇ ਆ ਰਹੇ ਹੈ। ਬੜੇ ਲੰਬੇ ਅਰਸੇ ਬਾਅਦ ਤੁਸੀਂ ਦੇਖੋ ਵੀ ਬੜੇ ਯਤਨ ਕੀਤੇ ਜਾ ਰਹੇ ਆ ਪੰਜਾਬ ਦੇ ਵਿੱਚ ਫੁੱਟ ਪਾਉਣ ਦੀ, ਫਿਰਕਿਆਂ ਦੀ ਆਪਸ ਨੇ, ਪਰ ਮੈਨੂੰ ਤਸੱਲੀ ਇਸ ਗੱਲ ਦੀ ਹੁੰਦੀ ਹੈ ਕਿ ਜਦੋਂ ਸਿਰ ਚ ਡਾਂਗ ਵੱਜਦੀ ਹੈ ਉਦੋਂ ਪਤਾ ਲੱਗਦਾ ਕਿ ਜੇ ਅਸੀਂ ਜੇ ਆਹ ਮਰੂਗਾ ਨਾ ਤਾਂ ਬਚਦੇ ਅਸੀਂ ਵੀ। ਸਾਰੇ ਇਕਮੁੱਠ ਹੋ ਕੇ ਦਾ ਵਿਰੋਧ ਕਰਦੇ ਤੇ 25 ਤਾਰੀਖ ਦਾ ਜਿਹੜਾ ਬੰਦ ਹੈ ਜੀ, ਜਿਹੜੇ ਚੱਲ ਮੁਤਾਬਕ ਬਹੁਤ ਲੰਬੇ ਅਰਸੇ ਬਾਅਦ ਪੰਜਾਬ ਦੇ ਵਿੱਚ ਇੱਕ ਇਤਿਹਾਸਕ ਬੰਦ ਹੋਊਗਾ, ਔਰ ਉਹ ਤੋਂ ਬਾਅਦ ਫਿਰ ਸ਼ਾਇਦ ਮੋਦੀ ਸਾਹਿਬ ਦੀ ਗੱਲ ਅੱਗੇ ਵੀ ਵੱਧਦੇ, ਕਿਉਂਕਿ ਅੱਜ ਖਬਰਾਂ ਇਹ ਵੀ ਆ ਰਹੀਆਂ ਕਿ ਬੰਗਲੌਰ ਦੇ ਵਿੱਚ ਵੀ ਇੱਕ ਬਹੁਤ ਵੱਡਾ ਇਹਦਾ ਪ੍ਰੋਟੈਸਟ ਹੋਇਆ ਵਾ ਜੀ। ਤੇ ਕਿਸਾਨ ਇੱਕ ਤੁਹਾਨੂੰ ਪਤਾ ਇਹੋ ਜਿਹਾ ਤਬਕਾ ਹੈ, ਕਿਸਾਨ ਦੇ ਨਾਲ ਜੇ ਆੜਤੀਆ ਲੱਗ ਗਿਆ, ਆੜਤੀਆ ਤਾਂ ਫਿਰ ਫਾਜ਼ਿਲਕਾ ਤੋਂ ਲੈ ਕੇ ਬੰਬੇ ਤੱਕ ਦਾ ਇੱਕੋ ਹੀ ਹੁੰਦਾ, ਬਿਲਕੁਲ ਬਿਲਕੁਲ, ਉੱਥੇ ਟੈਲੀਫੋਨਾਂ ਨਾਲ ਹੀ ਗੱਲਾਂ ਹੁੰਦੀਆਂ। ਤੇ ਇਹ ਜਿਹੜਾ ਜਿਹੜਾ ਕੋਰ ਵੋਟ ਬੈਂਕ ਸੀ ਬੀਜੇਪੀ ਦਾ, ਜੋ ਕੋਰ ਵੋਟ ਬੈਂਕ ਵੀ ਉਹਨਾਂ ਦਾ ਖੁੱਲ ਰਿਹਾ, ਹੋਰ ਤਾਂ ਹੋਰ ਜੀ, ਬੀਜੇਪੀ ਦਾ ਜਿਹੜਾ ਕਿਸਾਨ ਸੈੱਲ ਹੈ ਉਹਨੇ ਵੀ ਵਿਰੋਧ ਕਰਤਾ। ਅੱਛਾ ਜੀ, ਮੈਂ ਹੁਣੇ ਹੁਣੇ ਖਬਰਾਂ ਸੋਚਿਆ ਸੀ, ਉਹਨਾਂ ਨੇ ਵੀ ਕਹਿ ਦਿੱਤਾ ਜੀ ਜਿਹੜੇ ਪਾਸੇ ਪੈ ਗਈ ਸਾਡੀ ਸਰਕਾਰ, ਇਹ ਗਲਤ ਹੈ। ਅੱਛਾ, ਹਾਂਜੀ, ਜੇ ਬੀਜੇਪੀ ਦਾ ਕਿਸਾਨ ਸੈੱਲ ਨੇ ਵੀ ਵਿਰੋਧ ਕਰਤਾ, ਫੇਰ ਤਾਂ ਸਮਝ ਲਓ, ਹਾਂਜੀ, 135 ਕਰੋੜ ਲੋਕਾਂ ਦੇ ਵਿੱਚੋਂ 35 ਘਰਾਂ ਦਾ ਫਿਕਰ ਰਹਿ ਗਿਆ ਮੋਦੀ ਸਾਹਿਬ, ਉਹੀ ਹੈ ਜੀ, ਹੋਰ ਤਾਂ ਕਿਸੇ ਦਾ ਹੈ ਹੀ ਨਹੀਂ। ਹਾਂਜੀ ਹਾਂਜੀ ਹਾਂਜੀ, ਚਲੋ ਧੰਨਵਾਦ ਜੀ ਤੁਹਾਡਾ, ਮਿਹਰਬਾਨੀ। ਸੋ ਇਸ ਸਨ ਸਰਦਾਰ ਬਖਤੌਰ ਸਿੰਘ ਢਿੱਲੋਹਰੀ ਤੇ ਪ੍ਰੋਗਰਾਮ ਸ਼ਮਾਦਾਨ ਬਾਅਦ ਦਸਤੂਰ ਇਸੇ ਤਰ੍ਹਾਂ ਜਾਰੀ ਰਹੇਗਾ। ਸੋ ਫਿਲਹਾਲ ਇੱਕ ਬ੍ਰੇਕ ਦਾ ਸਮਾਂ, ਬ੍ਰੇਕ ਤੋਂ ਬਾਅਦ ਫਿਰ ਜੁੜਦੇ ਹਾਂ, ਜੁੜੇ ਰਹੋ ਰੇਡੀਓ ਪੰਜਾਬ ਟੂਡੇ ਦੇ ਨਾਲ।